देश दुनिया च बसते पंजाबियों जी आया मैं हरजिंदर सिंह रंधावा तुसीं देख रहे हो पंजाब टैलीविजन और मेरे नाल ने सीनियर जर्नलिस्ट हरजीत भास्कर जी रविंदर प्रीत जी जी आया जी बहुत बहुत शुक्रिया रंधावा जी सारा सत श्री अकाल जी। अज पंजाब दे विच वड्डा दिन है। अज दो केंद्रीय पद्धर दे लीडर जिहड़े प्रधानमंत्री दी रेस विच ने पंजाब च ने राहुल गांधी अमृतसर दे विच दरबार साहब दे दर्शनां लई आ रहे ने सेवा लई आ रहे ने लेकिन सुरखी यह आ कि राहुल गांधी का यह दौरा निजी है। ये पंजाब प्रदेश कांग्रेस के प्रधान नूं सद्दा नहीं दिता गया। LOP प्रताप सिंह बाजवा वो भी इस दौरे मौके हाजिर नहीं रहेंगे। मुढ़लियां खबरां च है कि उन्होंने रस्मी तौर पर नहीं सद्या गया, यह निजी दौरा है। फिर भी जे कोई पंजाब का कांग्रसी इस मौके पर नजर आता है जां एयरपोर्ट से जां किसी होर जगह पर अधिकारित तौर पर जिन्हों बुलाया गया हो फिर एक नवी किस्म की राजनीति होगी कि पंजाब दे विच अहम कौन। खैर आप इस गल ते जाने हैं कि राहुल गांधी की पुराने समयां च कांग्रेस लीडरशिप वालों किसी हुई गलतियां संबंधी भी कोई लफज बोलणगे। 84 की पीड़ लगातार चलती रहती है, कोई इन्हां दे भी लफज आऊगा। दूजा मामला केजरीवाल साहब का, वो कितों घट थोड़ी ने, वह भी पंजाब च ने, पटियाले च ने, महाराजां दे शहर दे विच ने, रियासती शहर दे विच जदों वह एक सेहत केंद्र का उद्घाटन कर रहे होणगे तां सवाल इस गल दा है कि सेहत नाल जुड़े फंड्स की गल NHM नाल संबंधित केंद्र वालों रोके गए पैसों की गल दे उत्ते असीं बोलदे क्यों नहीं, असीं लड़दे क्यों नहीं। सवाल यह उठाया जा रहा कि अज बेशुमार बसां पटियाले नूं चलणगियां जिन्हां दे विच लोग केजरीवाल नूं सुणन आउणगे जां लिआंदे जाणगे। सारियां पार्टियां करदियां, कोई अतकथनी तां है नहीं है, लेकिन की पछमी बंगाल वाले जदों बसां भर के दिल्ली दे विच अपना प्रदर्शन करने लिए आ रहे होंगे कि मनरेगा तो लैके बाकी मामलों साडे नाल पक्षपात क्यों, साडे फंड्स रिलीज क्यों नहीं होंगे, पैसे क्यों नहीं दिते जाते, तो पंजाब दे ऐन नाल 250 किलोमीटर अगे सो दिल्ली वाल असीं क्यों नहीं कूच करते, लड़ना भुल गए कितें, अजे तो सजरा किसानी अंदोलन होया सीगा। सो अगलियां खबरां बहुत अहम ने। इहदे विच मालविंदर कंग कल आम आदमी पार्टी मतलब सीधे रूप के गवर्नर नूं कटहरे च खड़ा कर रही सीगी, गवर्नर पंजाब के उत्ते हमला बोलिया गया शराब नूं लैके, शराब की समगलिंग नूं लैके आधार सीगा गवर्नर ओजम वालों लिखी गई एक चिट्ठी। सो ये पंजाब सरकार आम आदमी पार्टी गवर्नर नाल सीधे टकरा दे मूड च है, गवर्नर भी कड़ी घट करते हैं। ये मामला तुहाडे नाल दिलचस्पियां दे रूबरू अगे वधाउने आ, पर जदों मैनूं पता लग्गिया कि मेरा ब्लॉक जिथों दा मैं रहण वाला वो ब्लॉक देश के 500 सब तो वध बैकवर्ड ब्लॉकां च आउंदा, मैनूं थोड़ी जी झटका लग्गिया। फिर मैनूं होर ज़्यादा जानकारी मिली कि मेरा ही ब्लॉक नहीं, मेरा गुआंढी ब्लॉक सुखजिंदर सिंह रंधावा उन्होंने पिता जी निर्मल सिंह कालों सुचा सिंह लंघा पता नहीं कौन कौन उन्होंने हल्कों के वड्डे वड्डे तमगजे मारते रहे, पर असी सब तो पछड़िया होया चाहते हैं। वैसे धूरी भी 1.5 साल तो मुख्यमंत्री की करम भूमि है, वह भी पछड़िया चाहता है। इंद्रप्रीत कहते मैं भी धूरी नाल संबंधित है। इंद्रप्रीत जी ये सांझा पवाउण वालियां ने, पर असी जरूर चलना है नैशनल पॉलिटिक्स से। नैशनल पॉलिटिक्स विच इन्ना कुछ अज पिया ये सारा पंजाब दे उत्ते असरअंदाज होंदा है। सो जदों शरद पवार कुछ बोलते हैं वो अर्थ होंदे आ, मायावती कुछ बोलणगे पंजाब च कुछ प्रतिशत उहदा असर तां पैंदा ही आ। सो KCR जदों प्रधानमंत्री दे मौके ते हाजिर नहीं रहणगे और केंद्र स्टेट रिलेशनस की गल तुरूगी तां गल्लां होणगियां, जदों प्रधानमंत्री अज कुछ सूबियां च विजिट करनगे कंसो आऊगी कि 5 राज्यां की चोण संबंधी कोई प्रोग्राम ऐलान दिता जाऊगा जी की 1 दिन च। सब तो पहला इंद्रप्रीत जी इनिया गल्लां मैं कराया, वैसे लोड हुंदी नहीं, एक एक करके भी लोग कहिंदे कर सकने होंदे हो, पर असीं इस करके कर दिंदे कि साडे अज दा एजेंडा की है। जदों पोलीटिकल पार्टियां एजेंडा नहीं दिंदियां तुसीं उदों गुस्सा करदे हो, सो असीं अपना एजेंडा तुहाडे अगे रखता भी इन्हां मुद्दियां ते जाणा। तुसीं मैनूं दस्सिओ राहुल गांधी आ रहे ने पंजाब च, केजरीवाल भी आ रहे ने, सो राहुल गांधी दे नाल कोई होण वाला है, किहड़ी कंसो है, राहुल गांधी किन्नू तगड़ा करनगे थापड़ा देणगे, क्योंकि अजे भी कांग्रेस विच गांधी परिवार ते गांधी परिवार ते सिर्फ गांधी परिवार आ की कहना। रंधावा साहब जिथे तक राहुल गांधी दे अज उत्थे श्री दरबार साहब आण दा सूचना है, खबरां छपियां ने, और ओहनू
ਮੈਨੂੰ ਲੱਗਦਾ ਕਿ ਉਹ ਟੋਟਲ ਦਾ ਟੋਟਲ ਉਹਨਾਂ ਨੇ ਨਿੱਜੀ ਰੱਖਿਆ, ਕਿਉਂਕਿ ਮੇਰੀ ਹੁਣੀ ਪ੍ਰਤਾਪ ਸਿੰਘ ਬਾਜਵਾ ਹੋਰ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਵੀ ਇਹ ਉਹਨਾਂ ਦਾ ਨਿੱਜੀ ਪ੍ਰੋਗਰਾਮ ਹੈ, ਉਹਨਾਂ 'ਚ ਉਹਦਾ ਪਾਰਟੀ ਨਾਲ ਕੋਈ ਸੰਬੰਧ ਨਹੀਂ, ਪੋਲਿਟਿਕਸ ਨਾਲ ਕੋਈ ਸੰਬੰਧ ਨਹੀਂ, ਉਹ ਸਿਰਫ ਔਰ ਸਿਰਫ ਉੱਥੇ ਮੱਥਾ ਟੇਕਣ ਵਾਸਤੇ ਆ ਰਿਹਾ। ਪਰ ਜਿਹੜੀ ਗੱਲ ਤੁਸੀਂ ਇੰਟਰੋ 'ਚ ਆਪਣੇ ਗੱਲ ਕਰਤੀ, ਅੱਗੇ ਏਜੰਡੇ ਦੇ ਵਿੱਚ ਕਦਮ ਕਹਿ ਲੈਂਦੇ ਆਪਾਂ, ਏਜੰਡੇ ਦੇ ਵਿੱਚ ਜਿਹੜੀ ਗੱਲ ਕਰਤੀ ਕਿ ਜੇ ਉਹ ਉੱਥੇ ਕੋਈ ਪਹੁੰਚਦਾ ਤਾਂ ਫਿਰ ਕੀ ਨਵੇਂ ਸਮੀਕਰਨ ਬਣਨਗੇ ਕਿ ਨਹੀਂ ਬਣਨਗੇ, ਮੈਂ ਸਿਰਫ ਉਸ ਗੱਲ 'ਤੇ ਆਉਣਾ ਚਾਹੁੰਦਾ ਸੀਗਾ। ਹੁਣ ਮੈਨੂੰ ਹੁਣ ਜਦੋਂ ਤੁਸੀਂ ਬੋਲੇ ਤਾਂ ਉਸ ਤੋਂ ਬਾਅਦ ਮੇਰੇ ਦਿਮਾਗ 'ਚ ਆਈ ਵੀ ਇਹ ਵੀ ਗੱਲ ਕੀਤੀ ਜਾ ਸਕਦੀ ਹੈ। ਠੀਕ ਹੈ ਗੱਲ ਕਿ ਦੇਖੋ ਜੇ ਪ੍ਰਤਾਪ ਸਿੰਘ ਬਾਜਵਾ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਨਹੀਂ ਬੁਲਾਇਆ ਗਿਆ, ਜਿਹੜੇ ਕਿ ਸਭ ਤੋਂ ਇੰਪੋਰਟੈਂਟ ਲੀਡਰ ਨੇ ਇਸ ਟਾਈਮ ਇਸ ਖਿੱਤੇ ਦੇ, ਅਗਰ ਉਹ ਨਹੀਂ ਬੁਲਾਏ ਜਾਂਦੇ ਤਾਂ ਕਿਸੇ ਹੋਰ ਨੂੰ ਕੀ ਥਾਪੜਾ ਦਿੱਤਾ ਜਾ ਰਿਹਾ? ਕਿਉਂ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਦੋਨੋਂ ਹੀ ਬੰਦੇ ਜਿਹੜੇ ਹੈਗੇ ਨੇ ਇਹ ਇੰਡੀਆ ਵਾਲੇ ਗੱਠਜੋੜ 'ਚ ਜਾਣ ਦੇ ਵਿਰੋਧੀ ਨੇ, ਗੱਲ ਖਾਸ ਤੌਰ 'ਤੇ ਆਮ ਆਦਮੀ ਪਾਰਟੀ ਨਾਲ ਇੱਥੇ ਪੰਜਾਬ 'ਚ ਗੱਠਜੋੜ ਕਰਨ ਦੇ ਦੋਨੋਂ ਵਿਰੋਧੀ ਨੇ ਔਰ ਮੁਖਰ ਵਿਰੋਧੀ ਨੇ, ਮਤਲਬ ਮੈਂ ਇਹ ਨਹੀਂ ਕਹੂੰਗਾ ਕਿ ਚੁੱਪਚਾਪ ਜਾ ਕੇ ਉੱਥੇ ਗੱਲ ਕਰਿਆ ਨੇ, ਮੁਖਰ ਵਿਰੋਧੀ ਨੇ ਔਰ ਕਿਉਂ ਉਹਨਾਂ ਦਾ ਉਹਨਾਂ ਨੂੰ ਪਤਾ ਹੈ ਕਿ ਅਗਰ ਕਾਂਗਰਸ ਨੇ ਇਸ ਮੌਕੇ 'ਤੇ ਇਹ ਡਿਸੀਜਨ ਲਿੱਤਾ ਤਾਂ ਕਾਂਗਰਸ ਫਿਰ ਇੱਥੇ ਰਹੇਗੀ ਵੀ ਨਹੀਂ। ਸੋ ਮੈਂ ਇਸ ਗੱਲ ਕੇ ਕਰ ਰਿਹਾ। ਪਰ ਦੂਜੇ ਪਾਸੇ ਦੋਨੋਂ ਪਾਰਟੀਆਂ ਦੀ, ਆਮ ਆਦਮੀ ਪਾਰਟੀ ਦੀ ਵੀ ਔਰ ਕਾਂਗਰਸ ਦੀ ਵੀ, ਜਿਹੜੀ ਹਾਈਕਮਾਂਡ ਹੈ ਉਹ ਪੂਰੀ ਤਰ੍ਹਾਂ ਇਹ ਚਾਹੁੰਦੀ ਹੈ ਕਿ ਸਾਨੂੰ ਚੀਜ਼ ਹੁਣ ਵੱਡੇ ਕੈਨਵਸ 'ਚ ਦੇਖਣ ਦੀ ਲੋੜ ਹੈ। ਛੋਟੀਆਂ ਛੋਟੀਆਂ ਲੜਾਈਆਂ 'ਚ ਤੁਸੀਂ ਜਿਹੜੀਆਂ ਸਟੇਟ ਲੈਵਲ ਦੀਆਂ ਨੇ ਉਹਨੂੰ ਤੁਸੀਂ ਹਜੇ ਪਾਸੇ ਰੱਖੋ, ਅੱਗੇ ਜਾਓ। ਪਰ ਇਹ ਐ ਨਹੀਂ, ਲੜਾਈਆਂ ਇੱਦਾਂ ਨਹੀਂ ਹੁੰਦੀਆਂ ਨੇ ਰੰਧਾਵਾ ਸਾਹਿਬ, ਲੜਾਈਆਂ ਕਰਨ ਵਾਲੇ ਜਿਹੜੇ ਬੰਦੇ ਨੇ ਅਗਰ ਉਹ ਥੱਲੇ ਹੀ ਇੱਕ ਦੂਜੇ ਦੇ ਇੱਟ ਕੁੱਤੇ ਦਾ ਵੈਰ ਹੋਇਆ ਪਿਆ ਉਹਨਾਂ ਦਾ, ਤਾਂ ਉਹ ਤੁਸੀਂ ਉਹਨਾਂ ਨੂੰ ਕਹੋ ਕਿ ਨਹੀਂ ਜੀ ਕੁਛ ਦੇਰ ਲਈ ਤੁਸੀਂ ਜੱਫੀ ਪਾ ਲਓ ਤੇ ਫਿਰ ਆਪਾਂ 24 ਤੋਂ ਬਾਅਦ ਦੇਖਾਂਗੇ। ਇਸ ਤਰ੍ਹਾਂ ਕਦੇ ਲੜਾਈ ਲੜੀ ਨਹੀਂ ਜਾਂਦੀ ਹੁੰਦੀ, ਨਾ ਹੀ ਇਸ ਲੜਾਈ 'ਚ ਕੋਈ ਵਿਸ਼ਵਾਸ ਹੁੰਦਾ, ਕਿਉਂਕਿ ਮੈਂ ਆਮ ਸਮਝੋ ਕਿ ਅਗਰ ਮੈਂ ਕਾਂਗਰਸ ਦਾ ਤਾਂ ਮੈਂ ਆਮ ਆਦਮੀ ਪਾਰਟੀ ਦੇ ਵਿਸ਼ਵਾਸ ਨਹੀਂ ਕਰੂੰਗਾ ਕਿ ਉਹਦੇ ਵਰਕਰ ਮੇਰੇ ਕੈਂਡੀਡੇਟ ਲਈ ਕੁਛ ਕਰ ਰਹੇ ਹੈ। ਇਸੇ ਤਰ੍ਹਾਂ ਦੀ ਸੇਮ ਸਿਚੁਏਸ਼ਨ ਆਮ ਆਦਮੀ ਪਾਰਟੀ ਲਈ ਵੀ ਹੋਊਗੀ ਕਿ ਉਹਨਾਂ ਦੇ ਵਰਕਰ ਵੀ ਉਸ 'ਚ ਨਹੀਂ ਕਰਨਗੇ। ਇਸ ਕਰਕੇ ਕੀ ਰਾਹੁਲ ਗਾਂਧੀ ਇੱਥੇ ਕਿਸੇ ਹੋਰ ਨੂੰ ਲਿਆ ਕੇ, ਮਤਲਬ ਕਿ ਉਸੇ ਬਹਾਨੇ ਮੱਥਾ ਟੇਕਣ ਦੇ ਬਹਾਨੇ ਜਦੋਂ ਆਉਣਗੇ ਇੱਥੇ, ਕੋਈ ਉਹਨੂੰ ਰਿਸੀਵ ਕਰੇਗਾ ਉੱਥੋਂ ਏਅਰਪੋਰਟ ਤੋਂ, ਉਸ ਤੋਂ ਬਾਅਦ ਇੱਥੇ ਦਰਬਾਰ ਸਾਹਿਬ ਦੇ ਬਾਹਰ ਜਦੋਂ ਆਉਣਗੇ ਉਦੋਂ ਕੋਈ ਉਹਨਾਂ ਨੂੰ ਨਾਲ ਲੈ ਕੇ ਜਾਏਗਾ, ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ ਵੀ ਉਦੋਂ ਕੌਣ ਬੰਦੇ ਨੇ ਫਿਰ ਉਹਨਾਂ ਨਾਲ, ਕੀ ਕੋਈ ਇਹੋ ਜਿਹੇ ਬੰਦੇ ਨੇ ਜਿਹੜੇ ਬੰਦੇ ਵਿਰੋਧ ਕਰ ਰਹੇ ਸੀ? ਸਪੋਜ਼ ਕਰੋ ਕਿ ਬਿੱਟੂ ਹੈ, ਰਵਨੀਤ ਬਿੱਟੂ ਹੈ, ਮੈਂਬਰ ਪਾਰਲੀਮੈਂਟ ਵੀ ਨੇ, ਰਾਹੁਲ ਗਾਂਧੀ ਦੇ ਕਲੋਜ਼ ਵੀ ਨੇ, ਨਵਜੋਤ ਸਿੰਘ ਸਿੱਧੂ ਹੈ, ਕੀ ਇਹੋ ਜਿਹੇ ਬੰਦੇ ਜਿਹੜੇ ਲਗਾਤਾਰ ਇਹਨੂੰ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਗੱਠਜੋੜ ਹੋ ਜਾਏ ਦੋਨੋਂ ਪਾਰਟੀਆਂ ਦਾ, ਕੀ ਉਹ ਬੰਦੇ ਲਿਆਤੇ ਜਾ ਰਹੇ ਹੈ? ਅਗਰ ਉਹ ਬੰਦੇ ਲਿਆਤੇ ਜਾ ਰਹੇ ਤਾਂ ਮੈਨੂੰ ਲੱਗਦਾ ਕਿ ਇਹ ਇੱਕ ਫਿਰ ਮੈਸੇਜ ਵੀ ਹੋਏਗਾ ਕਿ ਠੀਕ ਹੈ ਜਿਹੜੇ ਬੰਦੇ ਵਿਰੋਧ ਕਰਨਾ ਚਾਹੁੰਦੇ ਆ ਫਿਰ ਵਿਰੋਧ ਕਰਨ, ਤੇ ਪਾਰਟੀ ਕੋਲ ਫਿਰ ਹੋਰ ਆਪਸ਼ਨ ਵੀ ਹੈਗੀਆਂ ਨੇ। ਪਰ ਮੈਨੂੰ ਇੱਥੇ ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੀ ਬੜੀ ਵਧੀਆ ਲੱਗਦੀ ਹੈ, ਮੈਂ ਪਿਛਲੇ ਕਈ ਦਿਨਾਂ ਤੋਂ ਉਹਨਾਂ ਨੂੰ ਸੁਣਦਾ, ਜਿਹੜੀਆਂ ਉਹ ਅੱਜ ਕੱਲ੍ਹ ਲਗਾਤਾਰ ਨਸ਼ਾ ਵਿਰੋਧੀ ਕੈਂਪੇਨ ਉਹਨਾਂ ਨੇ ਸ਼ੁਰੂ ਕਰ ਰੱਖੀ ਹੈ ਵੱਖ ਵੱਖ ਹਿੱਸਿਆਂ 'ਚ ਜਾ ਰਹੇ ਨੇ, ਉਹਦੇ 'ਚ ਉਹ ਕਹਿ ਰਹੇ ਕਿ ਜਿਹੜਾ ਜਿਹੜੀ ਲੜਾਈ ਹੁੰਦੀ ਹੈ ਉਹ ਤਾਂ ਵਰਕਰ ਨੇ ਲੜਨੀ ਹੁੰਦੀ ਹੈ, ਤੇ ਜੇ ਵਰਕਰ ਰਾਜੀ ਨਹੀਂ ਤਾਂ ਫਿਰ ਕੁਛ ਲੀਡਰਸ ਨੂੰ ਮਤਲਬ ਨਾਲ ਲੈ, ਅਗਰ ਅਸੀਂ ਮਨਾ ਵੀ ਲਈਏ ਤਾਂ ਵੀ ਇਹ ਲੜਾਈ ਵਿਸ਼ਵਾਸ ਨਾਲ ਨਹੀਂ ਲੜੀ ਜਾ ਸਕਦੀ। ਸੋ ਮੈਂ ਉਹ ਵਾਰ ਫਿਰ ਉੱਥੇ ਜਾਣਾ ਵੀ ਇੱਕ ਮੈਸੇਜ ਜ਼ਰੂਰ ਦੇਣਗੇ ਅਗਰ ਕੋਈ ਹੋਰ ਬੰਦਾ ਬੁਲਾਇਆ, ਅਦਰਵਾਈਜ਼ ਮੈਨੂੰ ਲੱਗਦਾ ਕਿ ਇਹ ਉਹਨਾਂ ਦਾ ਜਿਵੇਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਿਹਾ, ਕਿਉਂਕਿ ਉਹ ਬਹੁਤ ਥਾਵਾਂ 'ਤੇ ਜਾ ਰਹੇ ਨੇ ਰਾਹੁਲ ਗਾਂਧੀ ਹੋਣੀ, ਤੇ ਪਰ ਉਹ ਸਾਰੀਆਂ ਥਾਵਾਂ ਉਹ ਨੇ ਜਿੱਥੇ ਉਹ ਇੱਕ ਪੋਲੀਟੀਕਲ ਮੈਸੇਜ ਵੀ ਦਿੰਦੇ ਆ, ਚਾਹੇ ਉਹ ਕੁਲੀ ਬਣਨ, ਚਾਹੇ ਉਹ ਕੋਈ ਹੋਰ ਚੀਜ਼ ਬਣਨ, ਸਾਰੀਆਂ ਦਾ ਇੱਕ ਮੈਸੇਜ ਵੀ ਹੁੰਦਾ। ਪਰ ਇੱਥੇ ਦਰਬਾਰ ਸਾਹਿਬ ਦੇ ਵਿੱਚ ਉਹ ਆ ਕੇ ਇੱਕ ਨਿਰੋਲ ਮਤਲਬ ਕਿ ਧਾਰਮਿਕ ਆਸਥਾ ਹੀ ਪ੍ਰਗਟਾਉਣੀ ਹੈ ਉਹਨਾਂ ਨੇ ਕਿ ਪੋਲੀਟੀਕਲ ਮੈਸੇਜ ਵੀ ਦੇਣਾ, ਇਹ ਹੁਣ ਥੋੜ੍ਹੀ ਦੇਰ ਬਾਅਦ ਪਤਾ ਚੱਲ ਜਾਏਗਾ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਭਾਸਕਰ ਸਾਹਿਬ, ਕਈ ਤਾਂ ਮੇਰੇ ਵਰਗੇ ਪੱਕੇ ਢੀਠ ਵੀ ਹੁੰਦੇ ਆ ਵੀ ਉਹ ਹਾੜ ਹੋਵੇ ਸਿਆਲ ਹੋਵੇ ਕਿਸੇ ਲੀਡਰ ਨੇ ਆਉਣਾ ਹੋਵੇ ਤੇ ਉਹ ਫੁੱਲ ਲੈ ਕੇ ਪਹੁੰਚ ਹੀ ਜਾਂਦੇ ਆ। ਹੁਣ ਵੱਖਰੀ ਗੱਲ ਆ ਕਿ ਰਾਹੁਲ ਗਾਂਧੀ ਦਾ ਜਿਹੜਾ ਇੱਕ ਘੇਰਾ ਹੁੰਦਾ ਸਿਕਿਉਰਿਟੀ ਦਾ, ਉਹਨਾਂ ਨੂੰ ਲਾਗੇ ਢੁੱਕਣ ਦਿੰਦਾ ਕਿ ਨਹੀਂ? ਦੋ ਗੱਲਾਂ ਨੇ, ਇੱਕ ਤਾਂ ਜਦੋਂ ਅਹਿਮ ਲੋਕਾਂ ਨੂੰ ਸੱਦਾ ਨਾ ਦਿੱਤਾ ਗਿਆ ਹੋਵੇ, ਰਾਦਰ ਇੱਕ ਹੋਰ ਸੱਦਾ ਦਿੱਤਾ ਗਿਆ ਹੁੰਦਾ ਕਿ ਤੁਸੀਂ ਨਾ ਆਇਓ ਜੀ, ਜਿਵੇਂ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਪ੍ਰੈਜ਼ੀਡੈਂਟ ਆ, ਇਹਨਾਂ ਲੋਕਾਂ ਨੇ ਆਪ ਵੀ ਨੌਕ ਕੀਤਾ ਹੁੰਦਾ ਇਹ ਦੱਸਣ ਨਾ ਦੱਸਣ ਮੁੱਖ ਦਫ਼ਤਰ ਦੇ ਵਿੱਚ ਕਿ ਕੀ ਪ੍ਰੋਗਰਾਮ ਹੈ, ਕਿੰਨੇ ਵਜੇ ਪਹੁੰਚਣਾ ਹੈ, ਅਸੀਂ ਕੀ ਕਿਵੇਂ ਉਹਨਾਂ ਨੂੰ ਕਰਨਾ ਹੈ। ਸੋ ਉਹਨਾਂ ਨੂੰ ਉੱਥੋਂ ਦੱਸਤਾ ਜਾਂਦਾ ਹੈ ਕਿ ਤੁਸੀਂ ਨਹੀਂ ਆਉਣਾ।
ਸੋ ਇਹ ਨਿੱਜੀ ਹੈ, ਇਹਦੇ ਚ ਕੋਈ ਪੋਲਿਟਿਕਸ ਨਹੀਂ ਕਰਨੀ, ਦਰਬਾਰ ਸਾਹਿਬ ਦਾ ਵੀ ਮਾਮਲਾ ਇਹਦੇ ਵਿੱਚ। ਦੂਜੀ ਗੱਲ, ਕਈ ਵਾਰੀ ਆਪ ਮੁਹਾਰੇ ਗਏ ਲੋਕ ਵੀ ਧੱਕੇ ਨਾਲ ਸੁਨੇਹਾ ਵਾੜ ਦਿੰਦੇ ਲਿਆ ਕੇ ਵੀ ਉਹ ਫਲਾਣਾ ਨੇੜੇ ਸੀ, ਪਤਾ ਨਹੀਂ ਹੁੰਦਾ ਕਿ ਉਹਨੂੰ ਬਾਅਦ ਚ ਝਿੜਕਾਂ ਹੀ ਪਈਆਂ ਹੋਣ ਕਿ ਤੂੰ ਉੱਥੇ ਮਾਮਾ ਕੀ ਲੈਣ ਆਇਆ ਸੀ। ਤੀਜੀ ਗੱਲ ਕਿ ਜਿਹੜੇ ਸਥਾਨਕ MP ਆ ਕਈ ਵਾਰੀ ਪ੍ਰੋਟੋਕਾਲ ਦੇ ਤਹਿਤ ਉਹ ਚਲੇ ਜਾਂਦੇ ਹੁੰਦੇ ਆ ਜਾਂ ਉਹਨਾਂ ਨੂੰ ਕਹਿਤਾ ਜਾਂਦਾ ਕਿ ਫਲਾਣਾ ਬੰਦਾ ਆ ਜੇ। ਚੌਥੀ ਗੱਲ, ਦਰਬਾਰ ਸਾਹਿਬ ਦੇ ਵਿੱਚ ਕਈ ਵਾਰੀ ਪਾਰਟੀਆਂ 'ਚ ਐਸੇ ਬੰਦੇ ਜਿਹੜੇ ਸ਼ਰਧਾਵਾਨ ਹੁੰਦੇ ਨੇ ਉਹਨਾਂ ਨੂੰ ਨਾਲ ਲਾ ਦਿੱਤਾ ਜਾਂਦਾ ਕਿ ਤੁਸੀਂ ਸਹਾਇਕ ਵਜੋਂ ਨਾਲ ਚੱਲਣਾ ਹੈ। ਸੋ ਕਈ ਵਾਰੀ ਪੋਲੀਟੀਕਲ ਮੈਸੇਜ ਨਾ ਦੇ ਕੇ ਹੋਰ ਤਰੀਕੇ ਨਾਲ ਵਿਚਰਿਆ ਜਾਂਦਾ ਪਰ ਉਹਦੇ ਸੁਨੇਹੇ ਲੱਗ ਜਾਂਦੇ ਨੇ ਲੋਕਾਂ 'ਚ ਕਿ ਫਲਾਣਾ ਨੇੜੇ ਸੀਗਾ। ਸੋ ਭਾਸਕਰ ਸਾਹਿਬ, ਪਹਿਲੀ ਗੱਲ ਤਾਂ ਇਹ ਕਿ ਮੁੱਢਲੀਆਂ ਖਬਰਾਂ 'ਚ ਸੀ ਕਿ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਸਰਾਂ ਸੁਰੱਖਿਆ ਦੇ ਮੱਦੇਨਜ਼ਰ ਨਹੀਂ ਉਹਨਾਂ ਨੂੰ ਰਹਿਣ ਲਈ ਕਿਹਾ ਉੱਥੇ ਔਰ ਉਹਨਾਂ ਨੇ ਕਿਸੇ ਹੋਟਲ 'ਚ ਰਹਿਣਾ, ਇਹ ਗੱਲ ਪ੍ਰਕਾਸ਼ਿਤ ਹੋਈ। ਦੂਜੀ ਗੱਲ ਕਿ ਰਾਹੁਲ ਗਾਂਧੀ ਦਾ, ਗਾਂਧੀ ਪਰਿਵਾਰ ਦੇ ਇਸ ਅਗਲੇ ਵਾਰਸ ਦਾ ਦਰਬਾਰ ਸਾਹਿਬ ਦੇ ਵਿੱਚ ਆਉਣਾ, ਜਦੋਂ ਕਿ ਇੰਦਰਾ ਗਾਂਧੀ ਵੱਲੋਂ ਉਸ ਸਮੇਂ ਇੱਕ ਵੱਡਾ ਫੈਸਲਾ ਲੈ ਕੇ ਦਰਬਾਰ ਸਾਹਿਬ ਦੇ ਉੱਤੇ ਇੱਕ ਫੌਜੀ ਓਪਰੇਸ਼ਨ ਚਲਾਇਆ ਗਿਆ ਸੀ, ਸਿੱਖਾਂ ਦੇ ਮਨ 'ਚ ਬਹੁਤ ਵੱਡਾ ਦਰਦ ਸੀ, ਇੰਦਰਾ ਗਾਂਧੀ ਨੂੰ ਉਹਦੀ ਕੀਮਤ ਅਦਾ ਕਰਨੀ ਪਈ। ਹੁਣ ਕੀ ਅਜੇ ਵੀ ਉਹਨਾਂ ਹੀ ਮਾਮਲਿਆਂ ਦੇ ਵਿੱਚ ਇਹ ਪਰਿਵਾਰ ਸੋਚਦਾ ਹੈ, ਕਦੇ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ? ਦੂਜੀ ਗੱਲ ਕਿ ਦਰਬਾਰ ਸਾਹਿਬ ਨੂੰ ਕਿਉਂ ਚੁਣਿਆ ਗਿਆ, ਨਿਰੋਲ ਆਸਥਾ ਦੇ ਨਜ਼ਰੀਏ ਤੋਂ ਜਾਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਕੈਨੇਡਾ ਭਾਰਤ ਦੇ ਦਰਮਿਆਨ ਰਿਸ਼ਤੇ ਕੁਛ ਉਲਝੇ ਹੋਇਆ ਤੇ ਰਾਹੁਲ ਗਾਂਧੀ ਦਾ ਦਰਬਾਰ ਸਾਹਿਬ ਆਉਣ ਦੇ ਫੈਸਲੇ ਨਾਲ, ਇਹ ਕੀ ਅਸੀਂ ਕਿਸੇ ਹੋਰ ਐਂਗਲ ਤੋਂ ਸੋਚ ਸਕਦੇ ਹਾਂ, ਹੋਰ ਦੇਸ਼ਾਂ ਤੋਂ ਪੋਲੀਟੀਕਲ ਦੇ ਅਰਥ ਕੱਢ ਸਕਦੇ ਹਾਂ? ਇਹ ਸਾਰੀਆਂ ਚੀਜ਼ਾਂ ਜਿੱਥੇ ਤੱਕ ਅੱਜ ਰਾਹੁਲ ਗਾਂਧੀ ਦੇ ਦੌਰੇ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਇੰਦਰਪ੍ਰੀਤ ਉਹਨਾਂ ਦੀ ਗੱਲ ਹੋਈ ਹੈ, ਉਹ ਕਹਿੰਦੇ ਨਹੀਂ ਮੈਨੂੰ ਬੁਲਾਇਆ ਨਹੀਂ। ਬਿਲਕੁਲ ਠੀਕ ਕਹਿ ਰਹੇ ਹੋ ਰੰਧਾਵਾ ਜੀ, ਕਈ ਵਾਰ ਚੇਚੇ ਤੌਰ 'ਤੇ ਇਹ ਗੱਲ ਕਹੀ ਜਾਂਦੀ ਹੈ ਕਿ ਵੀ ਤੁਸੀਂ ਨਹੀਂ ਆਉਣਾ, ਹੁਣ ਕੌਣ ਆਉਂਦੇ ਕੌਣ ਨਹੀਂ ਆਉਂਦੇ ਇਹ ਤਾਂ ਦੇਖੋ, ਤੁਸੀਂ ਇਸ ਤੋਂ ਵੀ ਗਾਂਹ ਲੰਘ ਕੇ ਦੇਖੋ। ਜੇ ਅੱਜ ਕੇਜਰੀਵਾਲ ਸਾਹਿਬ ਵੀ ਪੰਜਾਬ ਦੇ ਦੌਰੇ ਦੇ ਵਿੱਚ ਹੈਗੇ ਨੇ ਪਟਿਆਲੇ, ਉਹਨਾਂ ਨੇ ਆਉਣਾ, ਉਹਨਾਂ ਦਾ ਵੀ ਮੂਡ ਕਰ ਗਿਆ ਵੀ ਆਪਾਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ, ਔਰ ਰਾਹੁਲ ਗਾਂਧੀ ਔਰ ਕੇਜਰੀਵਾਲ ਇਕੱਠੇ ਬਾਈ ਚਾਂਸ ਦੇਖੇ ਜਾਂਦੇ ਨੇ ਤਾਂ ਕੀ ਸੇਮ ਕ੍ਰੀਏਟ ਹੁੰਦਾ? ਪਰ ਚਲੋ ਇਹ ਤੇ ਗੱਲਾਂ ਇੱਕ ਇਮੈਜਿਨਰੀ ਕਰ ਰਹੇ ਹਾਂ ਆਪਾਂ, ਪਰ ਦੂਜੇ ਪਾਸੇ ਰਾਹੁਲ ਗਾਂਧੀ ਉਹਨਾਂ ਦਾ ਇਹ ਦੌਰਾ ਜਿਹੜਾ ਦਰਬਾਰ ਸਾਹਿਬ ਦਾ, ਉਸ ਦਰਬਾਰ ਸਾਹਿਬ ਦੇ ਦੌਰੇ ਦੇ ਵਿੱਚ ਬਹੁਤ ਸਾਰੇ ਸਿਗਨਲਸ ਜਾਂਦੇ ਨੇ, ਕਿਉਂਕਿ ਤੁਸੀਂ ਬਿਲਕੁਲ ਠੀਕ ਕਿਹਾ ਕਿ ਗਾਂਧੀ ਪਰਿਵਾਰ ਦੇ ਇੱਕ ਵਾਰਿਸ ਦਾ ਉੱਥੇ ਜਾਣਾ ਔਰ ਉਸ ਗਾਂਧੀ ਪਰਿਵਾਰ ਦੇ ਉੱਤੇ ਜਿੱਥੇ ਓਪਰੇਸ਼ਨ ਬਲੂ ਸਟਾਰ ਤੋਂ ਲੈ ਕੇ ਕਈ ਗੱਲਾਂ ਹੁੰਦੀਆਂ, ਇਹ ਇੱਕ ਬੜਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਵੀ, ਸਿੱਖੀ ਦੇ ਵਿੱਚ ਵੀ ਇੱਕ ਸਿਗਨੀਫਿਕੈਂਟ ਮੂਵ ਹੈਗਾ। ਹੁਣ ਉਹਦੇ ਉੱਤੇ ਕਈ ਗੱਲਾਂ ਅੱਜ ਤੋਂ ਹੀ ਸ਼ੁਰੂ ਹੋ ਜਾਣਗੀਆਂ ਕਿ ਦਰਬਾਰ ਸਾਹਿਬ ਆ ਕੇ ਮਾਫ਼ੀ ਮੰਗੀ ਜੀ, ਆਹ ਸਾਰੀ ਚੀਜ਼ਾਂ ਗੱਲਾਂ ਤਾਂ ਹੋਣਗੀਆਂ। ਪਰ ਦੂਜੇ ਪਾਸੇ ਪਿਛਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਉਹਨਾਂ ਜਿਸ ਤਰ੍ਹਾਂ ਇੰਦਰਪ੍ਰੀਤ ਉਹਨਾਂ ਨੇ ਕਿਹਾ ਕੂਲੀ ਵੀ ਬਣੇ, ਤਰਖਾਣ ਵੀ ਬਣੇ, ਬੁਲਟ ਦੇ ਮਕੈਨਿਕ ਵੀ ਬਣੇ, ਜਮਾਟੋ ਵਾਲੇ ਵੀ ਬਣੇ, ਉਸ ਤੋਂ ਬਾਅਦ ਇੱਕ ਆਮ ਨਿਮਾਣੇ ਸਿੱਖ ਦੀ, ਨਿਮਾਣੇ ਸ਼ਰਧਾਲੂ ਦੀ ਇੱਕ ਭੂਮਿਕਾ ਨੂੰ ਵਾਸਤੇ ਉਹ ਆ ਰਹੇ ਨੇ ਅੱਜ, ਔਰ ਉਹ ਸਾਰੀ ਗੱਲਾਂ ਹੁਣ ਅੱਜ 10:30 ਦੇ ਕਰੀਬ ਉਹ ਦਰਬਾਰ ਸਾਹਿਬ ਪਹੁੰਚਣਗੇ, ਉੱਥੇ ਉਹਨਾਂ ਨੇ ਸੇਵਾ ਵੀ ਕਰਨੀ ਹੈ। ਔਰ ਕਈ ਵਾਰ ਆਪਣੇ ਕਾਂਗਰਸੀਆਂ ਤੋਂ ਇਹ ਵੀ ਡਰ ਲੱਗਦਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਜਦ ਬਾਦਲ ਪਰਿਵਾਰ ਉੱਥੇ ਉਹ ਸੇਵਾ ਕਰਨ ਗਿਆ ਸੀ ਤਾਂ ਚਿੱਟੇ ਬੂਟਾਂ ਤੇ ਕਾਲੀ ਔਰ ਪਾਲਿਸ਼, ਔਰ ਦਿੱਲੀ ਦੇ ਵਿੱਚ ਜਦੋਂ ਕੂਲੀ ਬਣੇ ਸੀਗੇ ਤਾਂ ਉੱਥੇ ਪਹੀਏ ਵਾਲਾ ਅਟੈਚੀ ਉਹਨਾਂ ਦੇ ਸਿਰ ਤੇ ਰੱਖਤਾ ਸੀਗਾ। ਤੇ ਇਹ ਗਲਤੀਆਂ ਵੀ ਕਈ ਵਾਰ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤੇ ਇਸ ਤਰੀਕੇ ਦੀ ਕੋਈ ਗਲਤੀ ਨਾ ਹੋਏ ਉਹਦੇ ਵਾਸਤੇ ਵੀ ਇਹਨਾਂ ਤੋਂ ਦੂਰ ਰੱਖਣ ਦਾ ਇੱਕ ਫੈਸਲਾ ਜ਼ਰੂਰ ਕੀਤਾ ਹੋ ਸਕਦਾ। ਪਰ ਦੇਖੋ ਚਲੋ ਅੱਜ ਉਹ ਸੇਵਾ ਕਰਨਗੇ, ਮੱਥਾ ਟੇਕਣਗੇ, ਔਰ ਇਸ ਤੋਂ ਇਲਾਵਾ ਰਾਜਨੀਤਿਕ ਪ੍ਰੋਗਰਾਮ ਉਹਨਾਂ ਦਾ ਕੋਈ ਨਹੀਂ। ਇੰਦਰਪ੍ਰੀਤ ਜੀ, ਜਦੋਂ ਆਮ ਤੌਰ ਤੇ ਕੋਈ ਪੋਲੀਟੀਸ਼ੀਅਨ ਕਿਸੇ ਧਾਰਮਿਕ ਸਥਾਨ ਤੇ ਜਾਂਦਾ ਹੈ ਤੇ ਉਹਦੇ ਵਿੱਚ ਉਹਦਾ ਕੋਣ ਦੇਖਿਆ ਜਾਂਦਾ ਹੈ ਕਿ ਉਹ ਧਾਰਮਿਕ ਸ਼ਰਧਾ ਦੇ ਤਹਿਤ ਆ ਰਿਹਾ, ਉਹਦੇ ਅੰਦਰ ਕੋਈ ਇਸ ਤਰ੍ਹਾਂ ਦਾ ਬੀਜ ਹੈ ਕਿ ਉਹ ਉੱਥੇ ਜਾ ਕੇ ਸ਼ਕਤੀ ਲਵੇ ਜਾਂ ਉੱਥੇ ਜਾ ਕੇ ਕੋਈ ਸਕੂਨ ਹਾਸਲ ਕਰ ਸਕੇ? ਕਿਉਂਕਿ ਬੇਚੈਨੀਆਂ ਵੀ ਬਹੁਤ ਨੇ, ਕਈ ਵਾਰੀ ਕੋਈ ਸਲਾਹ ਹੀ ਦਿੰਦਾ ਹੁੰਦਾ ਕਿ ਉੱਥੇ ਜਾਓ ਤੁਹਾਨੂੰ ਸ਼ਾਂਤੀ ਮਿਲੇਗੀ, ਫਲਾਣੇ ਥਾਂ ਜਾਓ। ਦੂਜਾ ਹੁੰਦਾ ਕਿ ਅਸੀਂ ਰਸਮ ਲਈ ਆ ਰਹੇ ਹੁੰਦੇ ਹਾਂ ਤੇ ਚੀਜ਼ਾਂ ਜਿਹੜੀਆਂ ਅਵਾ ਤਵਾ ਵੀ ਅਸੀਂ ਕਰ ਜਾਂਦੇ ਹਾਂ। ਵੈਸੇ ਮੈਂ ਤੁਹਾਡੇ ਤੋਂ ਜਿਹੜਾ ਇਹ ਸਵਾਲ ਪੁੱਛਣ ਲੱਗਿਆ, ਇਹ ਸਵਾਲ ਅੱਜ ਦਿਨ ਭਰ ਦੇ ਵਿੱਚ ਉੱਠੂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੁਲ ਗਾਂਧੀ ਨੂੰ ਕਿਸੇ ਤਰੀਕੇ ਨਾਲ ਖੈਰ ਮਕਦਮ ਆਖੇਗੀ? ਉਹ MP ਤਾਂ ਘੱਟੋ ਘੱਟ ਹੈਗੇ ਹੀ ਆ, ਕਾਂਗਰਸ ਪਾਰਟੀ ਦੇ ਲੀਡਰ ਵੀ ਆ। ਇੱਕ ਰਵਾਇਤ ਆ ਕਿ ਕਈ ਵਾਰੀ ਸਿਰੋ ਪਾਓ ਦੀ ਬਖਸ਼ਿਸ਼ ਹੋ ਜਾਂਦੀ, ਜਿਹੜੇ ਵੈਸੇ ਅੱਜ ਕੱਲ੍ਹ ਬੰਦ ਹੈ, ਸ਼ਾਇਦ ਦਰਬਾਰ ਸਾਹਿਬ 'ਚ ਨਹੀਂ ਦਿੱਤੇ ਜਾ ਰਹੇ। ਦੂਜੀ ਗੱਲ, ਇੱਕ ਇਨਫੋਰਮੇਸ਼ਨ ਆਫਿਸ ਹੈ ਜਿੱਥੇ ਆਮ ਤੌਰ ਤੇ ਜਿਹੜੇ ਇਸ ਤਰ੍ਹਾਂ ਦੇ ਅਹਿਮ ਲੋਕ ਹੁੰਦੇ ਨੇ ਉਹਨਾਂ ਨੂੰ ਕੋਈ ਮਾਡਲ ਦਰਬਾਰ ਸਾਹਿਬ ਦਾ ਭੇਂਟ ਕੀਤਾ ਜਾਂਦਾ ਜਾਂ ਇੱਕ
ਭਾਵੇਂ ਛੋਟਾ ਜਿਹਾ ਹੀ ਸਨਮਾਨ ਹੋਵੇ, ਉਹਨਾਂ ਨੂੰ ਇਨਫੋਰਮੇਸ਼ਨ ਦੇ ਵਿੱਚ ਸਨਮਾਨਿਤ ਕੀਤਾ ਜਾਂਦਾ। ਕੀ ਸ਼੍ਰੋਮਣੀ ਕਮੇਟੀ ਇਸ ਪ੍ਰੋਗਰਾਮ ਤੋਂ ਦੂਰੀ ਬਣਾ ਕੇ ਰੱਖੇਗੀ, ਜਾਂ ਉਹਨਾਂ ਦੇ ਕੁਝ ਅਧਿਕਾਰੀ ਰਾਹੁਲ ਗਾਂਧੀ ਨਾਲ ਪੁਰਾਣੇ ਸਮੇਂ ਦਾ ਕੋਈ ਰੋਸ ਵੀ ਪ੍ਰਗਟ ਕਰ ਸਕਦੇ ਆ, ਕਿਉਂਕਿ ਅਕਾਲੀ ਪੋਲਿਟਿਕਸ ਵੀ ਇਹਦੇ ਨਾਲ ਜੁੜੀ ਹੋਈ ਆ। ਇਹ ਸਵਾਲ ਬਣਾਇਆ ਵਾਂ ਕਿ ਅਕਾਲੀ ਦਲ ਕੀ ਫੈਸਲਾ ਲੈਂਦਾ, ਕਿਉਂਕਿ ਇਹ ਦੇਰ ਸ਼ਾਮ ਨੂੰ ਕੱਲ ਜਨਤਕ ਹੁੰਦਾ ਪ੍ਰੋਗਰਾਮ। ਸੋ ਮੈਨੂੰ ਲੱਗਦਾ ਕਿ ਇਹਦੇ ਉੱਤੇ ਅਕਾਲੀ ਦਲ ਵੱਲੋਂ ਅਜੇ ਕਿਸੇ ਤਰ੍ਹਾਂ ਦੀ ਪੋਲਿਟਿਕਸ ਨਹੀਂ ਕੀਤੀ ਜਾ ਰਹੀ, ਪਰ ਸ਼੍ਰੋਮਣੀ ਕਮੇਟੀ ਦਾ ਰੁੱਖ ਜਿਹੜਾ ਹੋਊਗਾ ਉਹ ਅਕਾਲੀ ਦਲ ਤੋਂ ਸਿੱਧਤ ਹੋਊਗਾ। ਸੋ ਇਹ ਜ਼ਰੂਰ ਸਵਾਲ ਵੱਡਾ ਜੀ। ਰੰਧਾਵਾ ਸਾਹਿਬ, ਦੇਖੋ ਮੈਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਕਮੇਟੀ ਇਸ ਕਿਸਮ ਦਾ ਕੋਈ ਵੀ ਕਾਰਜਕ੍ਰਮ ਕਰੂਗੀ, ਕਿਉਂਕਿ ਉਹਨਾਂ ਨੇ ਗਾਂਧੀ ਪਰਿਵਾਰ ਨੂੰ ਹੀ ਦੋਸ਼ੀ ਠਹਿਰਾਇਆ ਹੋਇਆ ਆਪਰੇਸ਼ਨ ਬਲੂ ਸਟਾਰ ਲਈ। ਇਸ ਕਰਕੇ ਇਹ ਗਲਤੀ ਤਾਂ ਮੈਨੂੰ ਲੱਗਦਾ ਕਿ ਉਹ ਨਹੀਂ ਕਰਨਗੇ, ਚਾਹੇ ਰਾਹੁਲ ਗਾਂਧੀ ਦਾ ਉਸ 'ਚ ਕੋਈ ਰੋਲ ਹੋਏ ਨਾ ਹੋਏ। ਰਾਹੁਲ ਗਾਂਧੀ ਤਾਂ ਉਦੋਂ 10-11 ਸਾਲ ਦੇ ਬੱਚੇ ਹੀ ਸੀ, ਅਤੇ ਇੰਨੇ ਸਾਲਾਂ ਬਾਅਦ ਮਤਲਬ ਉਹ ਰੋਸ ਉਹਨਾਂ ਪ੍ਰਤੀ ਵਿਅਕਤ ਕੀਤਾ ਜਾਏ, ਇਸ ਤਰ੍ਹਾਂ ਦਾ ਵੀ ਨਹੀਂ ਹੋਣਾ। ਪਰ ਮੈਨੂੰ ਲੱਗਦਾ ਕਿ ਸ਼੍ਰੋਮਣੀ ਕਮੇਟੀ ਇਸ ਤੋਂ ਦੂਰੀ ਹੀ ਬਣਾ ਕੇ ਰੱਖੂਗੀ, ਇਸ 'ਚ ਨਹੀਂ ਜਾਏਗੀ ਕਿ ਉਹਨਾਂ ਨੂੰ ਕੋਈ ਸਨਮਾਨ ਚਿੰਨ੍ਹ ਭੇਟ ਕੀਤਾ ਜਾਏ। ਸੋ ਇਹ ਤਾਂ ਆਪਾਂ ਇਸ ਤੋਂ ਮੈਨੂੰ ਲੱਗਦਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਅਗਰ ਉਹ ਇੱਦਾਂ ਦਾ ਕਰਦੇ ਆ ਤਾਂ ਤੁਸੀਂ ਦੇਖੋ ਨਾ ਇਹਦਾ ਮਤਲਬ ਸ਼੍ਰੋਮਣੀ ਅਕਾਲੀ ਦਲ, ਚਾਹੇ ਨੁਕਸਾਨ ਹੋਏ ਨਾ ਹੋਏ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਿਰੋਧੀ ਨੇ ਉਹ ਅਟੈਕ ਜ਼ਰੂਰ ਫਿਰ ਉਸ 'ਤੇ ਕਰਨਗੇ ਕਿ ਤੁਸੀਂ ਇੱਕ ਪਾਸੇ ਕਾਂਗਰਸ ਨੂੰ ਦੁਸ਼ਮਣ ਨੰਬਰ ਇੱਕ ਪਾਰਟੀ ਕਹਿੰਦੇ ਹੋ, ਅਤੇ ਦੂਜੇ ਪਾਸੇ ਉਹਦਾ ਲੀਡਰ ਜਿਹੜਾ ਆਇਆ ਅਤੇ ਉਹਨੂੰ ਤੁਸੀਂ ਸਨਮਾਨਿਤ ਕਰੀ ਜਾ ਰਹੇ ਹੋ। ਇਹ ਦੋਨਾਂ ਗੱਲਾਂ 'ਚ ਵਿਰੋਧਾਭਾਸ ਜੀ। ਚਲੋ ਆਪਾਂ ਇਸ ਗੱਲ ਨੂੰ ਛੱਡ ਦਿੰਦੇ ਹਾਂ, ਕੁਝ ਲੰਮੇ ਕੁਛ ਸਮੇਂ ਦੂਰੀ 'ਤੇ ਇਹ ਸਭ ਵਾਪਰਨ ਵਾਲਾ ਹੈ, ਅਤੇ ਆਪਾਂ ਨੀਂਹ ਜਲਾ ਕੇ ਦੇਖਾਂਗੇ, ਫਿਰ ਉਸ ਤੋਂ ਬਾਅਦ ਇਹਦੇ 'ਤੇ ਚਰਚਾ ਹੋਣੀ ਹੈ ਤਾਂ ਅਸੀਂ ਉਸ ਦੌੜ ਦੇ ਵਿੱਚ ਰਵਾਂਗੇ ਹੀ। ਅਤੇ ਪਰ ਮੈਂ ਤੁਹਾਡੇ ਕੋਲ ਜਿਹੜਾ ਅਗਲਾ ਸਵਾਲ ਲਿਆਉਣਾ ਵੀ ਕੇਜਰੀਵਾਲ ਹੁਣ ਬਹੁਤ ਘੱਟ ਟਾਈਮ ਤਾਂ ਰਹੇ ਨਹੀਂ, ਹਾਲਾਂਕਿ ਉਹਨਾਂ ਨੇ ਜਿਹੜੀ ਇਸ ਤਰ੍ਹਾਂ ਦੀ ਅਹਿਮੀਅਤ ਆ ਉਹਨਾਂ ਨੇ ਖੁਦ ਬਣਾਈ ਹੋਈ ਹੈ। ਵੈਸੇ ਤਾਂ ਸਾਡੇ ਕੰਮ ਮੰਨਿਆ ਜਾਂਦਾ, ਕਹਿੰਦੇ ਜਿਹਦੇ ਜਿਹੜਾ ਆਪਣੀ ਇੱਜ਼ਤ ਆਪ ਨਹੀਂ ਕਰਦਾ ਉਹਦੀ ਦੂਜੀ ਕਿਉਂ ਕੋਈ ਕਰੇਗਾ। ਸੋ ਇੱਥੇ ਲੀਡਰ ਬਣਨ ਵਾਲਿਆਂ ਬੰਦਿਆਂ ਨੂੰ ਆਮ ਤੌਰ 'ਤੇ ਸਮਝਾਇਆ ਜਾਂਦਾ ਸਿਆਣਿਆਂ ਵੱਲੋਂ ਵੀ ਇੱਥੇ ਸਟੇਜ ਦੇ ਉੱਤੇ ਅੱਗੇ ਬੈਠੇ ਨੂੰ ਕੋਈ ਚੱਕ ਕੇ ਪਛਾਣ ਨਹੀਂ ਕਰਦਾ ਅਤੇ ਪਿੱਛੇ ਬੈਠਿਆਂ ਨੂੰ ਕੋਈ ਚੁੱਕ ਕੇ ਅੱਗੇ ਨਹੀਂ ਲਿਆਉਂਦਾ। ਸੋ ਇੱਥੇ ਤਾਂ ਕੈਪਚਰ ਕਰਨ ਵਾਲੀ ਗੱਲ ਹੁੰਦੀ। ਕੇਜਰੀਵਾਲ ਰਾਸ਼ਟਰੀ ਰਾਜਨੀਤੀ ਵਿੱਚ 2 ਸਟੇਟਾਂ ਕੈਪਚਰ ਕਰਨ ਤੋਂ ਬਾਅਦ ਅਹਿਮ ਹੋਏ ਪਏ ਨੇ, ਉਹਨਾਂ ਨੇ ਪੰਜਾਬ 'ਚ ਹੋਣਾ। ਹੁਣ ਦੋਨਾਂ 'ਚੋਂ ਵੱਡੀ ਸੁਰਖੀ ਕਿਹਦੀ ਬਣਦੀ ਹੈ? ਅੱਜ ਇੱਕ ਪਾਸੇ ਸਰਕਾਰੀ ਤੰਤਰ ਹੋਊਗਾ, ਦੂਜੇ ਬੰਨੇ ਰਾਹੁਲ ਗਾਂਧੀ ਦਾ ਆਪਣਾ ਔਰਾ ਹੈ। ਸੋ ਕੇਜਰੀਵਾਲ ਜਦੋਂ ਪਟਿਆਲੇ ਦੇ ਵਿੱਚ ਹੈਲਥ ਮਿਸ਼ਨ ਦੇ ਤਹਿਤ ਕੋਈ ਉਦਘਾਟਨ ਕਰ ਰਹੇ ਨੇ ਤਾਂ ਉਸੇ ਵੇਲੇ ਸਰਕਾਰ ਜਿਹੜੇ NHM ਤਹਿਤ ਪੈਸੇ ਰੋਕ ਕੇ ਬੈਠੀ, ਇਹਦੇ ਮਾਮਲੇ ਵੀ ਉੱਠ ਰਹੇ ਆ। ਅੱਜ ਇੱਕ ਸਟੋਰੀ ਪ੍ਰਕਾਸ਼ਿਤ ਹੋਈ ਤੇ ਮੈਂ ਨਾਲ ਦੀ ਨਾਲ ਜਦੋਂ ਦੇਖਿਆ ਕਿ ਪੱਛਮੀ ਬੰਗਾਲ ਤੋਂ ਕੁਛ ਲੋਕ ਤ੍ਰਿਣਮੂਲ ਕਾਂਗਰਸ ਦੇ ਲੋਕ ਜਿਹੜੇ ਆ ਬੱਸਾਂ ਭਰ ਕੇ ਆ ਰਹੇ ਇੱਧਰ ਨੂੰ, ਅਸੀਂ ਬੱਸਾਂ ਭਰ ਕੇ ਪਟਿਆਲੇ ਨੂੰ ਜਾ ਰਹੇ ਹਾਂ, ਉਹ ਦਿੱਲੀ ਨੂੰ ਆ ਰਹੇ ਆ, ਉਹ ਲੜਨਾ ਚਾਹੁੰਦੇ ਆ, ਉਹ ਕੇਂਦਰ ਦੇ ਖਿਲਾਫ ਰੋਸ ਪ੍ਰਗਟ ਕਰਨਾ ਚਾਹੁੰਦੇ ਆ। ਬੜਾ ਚਿਰ ਹੋਇਆ ਕਿਸਾਨੀ ਅੰਦੋਲਨ ਨੂੰ ਜੇ ਛੱਡ ਲਈਏ, ਕਿਸੇ ਸਿਆਸੀ ਧਿਰ ਨੇ ਦਿੱਲੀ ਦੇ ਵਿੱਚ ਜਾ ਕੇ ਕਦੇ ਮੋਰਚਾ ਨਹੀਂ ਲਾਇਆ ਸਟੇਟ ਦੇ ਹਿੱਤਾਂ ਲਈ। ਇੱਕ ਵਾਰੀ ਅਕਾਲੀ ਦਲ ਵਾਲੇ ਗਏ ਸੀ, ਉਹਨਾਂ ਨੂੰ ਦਿੱਲੀ ਪੁਲਿਸ ਨੇ ਸਮਝਾ ਤਾ ਤੇ ਸਾਹਮਣੇ ਉਹਨਾਂ ਨੇ ਉਹ ਵਾਟਰ ਕੈਨਨ ਵਾਲੀਆਂ ਗੱਡੀਆਂ ਖੜੀਆਂ ਕਰਤੀਆਂ, ਇਹਨਾਂ ਨੇ 4 ਕੁ ਬੰਦੇ ਭੇਜ ਕੇ ਸ਼ਾਇਦ ਆਪਣਾ ਮੰਗ ਪੱਤਰ ਦਿੱਤਾ ਸੀ। ਖੈਰ ਗੱਲ ਤੋਂ ਰਹੇ ਹੋ, ਜ਼ਰਾ ਇਸ ਸਮੁੱਚੇ ਸੀਨ ਨੂੰ ਕਿਵੇਂ ਦੇਖੀਏ? ਰੰਧਾਵਾ ਸਾਹਿਬ, ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਪਹਿਲਾਂ ਤਾਂ ਕੇਜਰੀਵਾਲ ਦੀ ਹੀ ਕਰੀਏ। ਅਰਵਿੰਦ ਕੇਜਰੀਵਾਲ ਪਟਿਆਲੇ ਵਿੱਚ ਮਾਤਾ ਕੌਸ਼ਲਿਆ ਹੋਸਪਿਟਲ ਹੈ, ਉਹਦੇ ਵਿੱਚ ਇੱਕ ਸਪੈਸ਼ਲ ਵਾਰਡ ਬਣਾਇਆ ਜਾ ਰਿਹਾ ਹੈ, ਉਹਦਾ ਉਦਘਾਟਨ ਕਰਨ ਵਾਸਤੇ ਆ ਰਿਹਾ। ਦੇਖੋ, ਹੈਲਥ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦੀ ਪ੍ਰਾਇਰਿਟੀ, ਉਹਦੇ ਫਲੈਗਸ਼ਿਪ ਪ੍ਰੋਗਰਾਮਾਂ 'ਚ ਹੈ, ਔਰ ਪਾਰਟੀ ਲਗਾਤਾਰ ਵੱਧ ਵੀ ਇਸੇ ਚੀਜ਼ ਨੂੰ ਲੈ ਕੇ ਰਹੀ ਹੈ ਕਿ ਐਜੂਕੇਸ਼ਨ ਔਰ ਹੈਲਥ ਇਹ ਜਿਹੜੇ ਹੈਗੇ ਨੇ ਇਹ ਅਸੀਂ ਉਹਨਾਂ ਲੋਕਾਂ ਨੂੰ ਦੇਣੇ ਹੈ, ਔਰ ਸਸਤੀ ਦਰ 'ਤੇ ਔਰ ਵਧੀਆ ਇਹ ਕਰਨਾ ਹੀ ਹੈ। ਔਰ ਉਸੇ ਦਿਸ਼ਾ 'ਚ ਉਸਦੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਤੁਸੀਂ ਚਾਹੇ ਦੇਖਿਓ ਮੁਹੱਲਾ ਕਲੀਨਿਕਾਂ ਦੀ ਸ਼ੁਰੂਆਤ ਹੋਵੇ ਚਾਹੇ ਕੋਈ ਹੋਰ, ਉਹਦੀ ਸ਼ੁਰੂਆਤ ਕੇਜਰੀਵਾਲ ਹੋ ਰਹੇ ਹੀ ਕਰਦੇ ਆ, ਕਿਉਂਕਿ ਉਹਦਾ ਇੱਕ ਪੋਲੀਟੀਕਲ ਮੈਸੇਜ ਵੀ ਦੇਣਾ ਹੁੰਦਾ ਦੂਜੀਆਂ ਸਟੇਟਾਂ 'ਚ ਜਿੱਥੇ ਪਾਰਟੀ ਨੇ ਆਪਣਾ ਪ੍ਰਸਾਰ ਕਰਨਾ। ਸੋ ਜਿਵੇਂ ਦਿੱਲੀ ਤੋਂ ਪਹਿਲਾਂ ਪੰਜਾਬ ਲਈ ਕੀਤਾ, ਹੁਣ ਪੰਜਾਬ ਤੋਂ ਅੱਗੇ ਦੂਜੀਆਂ ਸਟੇਟਾਂ ਲਈ, ਉਹ ਲੱਗ ਰਿਹਾ ਮੈਨੂੰ ਕਿ ਅਦਰਵਾਈਜ਼ ਇੱਕ ਸਪੈਸ਼ਲ ਵਾਰਡ ਹੈ, ਵਾਰਡ ਲਈ ਅਰਵਿੰਦ ਕੇਜਰੀਵਾਲ ਦਾ ਆਉਣਾ ਕੋਈ ਐਡੀ ਉਹ ਨਹੀਂ ਹੈ ਕਿ ਯਾਰ ਇੰਨੇ ਛੋਟੇ ਜਿਹੇ ਇੱਕ ਫੰਕਸ਼ਨ ਲਈ ਆਪਾਂ ਆਪਣੇ ਪਾਰਟੀ ਦੇ ਨੈਸ਼ਨਲ ਪ੍ਰੈਜੀਡੈਂਟ ਨੂੰ ਇੱਥੇ ਬੁਲਾਈਏ। ਠੀਕ ਹੈ ਨਾ, ਮੈਂ ਇਸ ਕਰਕੇ ਕਹਿ ਰਿਹਾ ਕਿ ਕਿਉਂਕਿ ਉਹਨਾਂ ਦਾ ਇਹ ਫਲੈਗਸ਼ਿਪ ਪ੍ਰੋਗਰਾਮ ਹੈ ਹੈਲਥ, ਇਸ ਕਰਕੇ ਅਰਵਿੰਦ ਕੇਜਰੀਵਾਲ ਦਾ ਇੱਥੇ ਆਉਣਾ ਇੰਪੋਰਟੈਂਟ ਹੈ। ਦੂਜੀ ਗੱਲ ਤੁਸੀਂ ਜਿਹੜੀ NHM ਦੀ ਕਹੀ, ਦੇਖੋ ਮੈਂ ਪਿਛਲੇ ਕਾਫੀ ਟਾਈਮ ਤੋਂ ਦੇਖ ਰਿਹਾ ਆਪਣੇ ਮੁਹੱਲਾ ਕਲੀਨਿਕ ਜਿਹੜੇ ਹੁਣ ਅਸੀਂ ਕਈ ਵਾਰ ਜਾਂਦੇ ਹਾਂ ਟੂਟ ਤੇ ਆਪਣੇ ਅਖਬਾਰਾਂ ਲਈ ਕੰਮ ਕਰਦੇ ਹੋਏ, ਜਦੋਂ ਵੀ ਜਾਂਦੇ ਹਾਂ ਰਸਤੇ 'ਚ ਆਉਂਦੇ ਮੁਹੱਲਾ ਕਲੀਨਿਕ, ਮੇਰੀ ਪਹਿਲੀ
ਉਹ ਹੁੰਦੀ ਹੈ ਕਿ ਯਾਰ ਵੀ ਇਹਨਾਂ ਨੂੰ ਦੇਖ ਲਿਆ ਜਾਏ ਵੀ ਜਿਹੜਾ ਸਰਕਾਰਾਂ ਕਲੇਮ ਕਰ ਰਹੀਆਂ ਉਹ ਉਹਨਾਂ ਦੇ ਚੱਲ ਵੀ ਰਹੇ ਨੇ ਕਿ ਨਹੀਂ ਗਏ, ਪਰ ਅੱਛਾ ਚੱਲ ਰਹੇ ਨੇ। ਜੇ ਤੁਸੀਂ ਉੱਥੇ ਦੇ ਲੋਕਾਂ ਨਾਲ ਵੀ ਗੱਲ ਕਰੋ ਤਾਂ ਜਿਹੜੇ ਜਿਹੜੇ ਕਲਸਟਰਾਂ 'ਚ ਇਹ ਬਣਾਏ ਨੇ ਔਰ ਜਿੱਥੇ ਫੋਕਸ ਹੈ ਉੱਥੇ ਤਾਂ ਇਹ ਬਹੁਤ ਅੱਛਾ ਕਰ ਰਹੇ ਨੇ। ਹੋ ਸਕਦਾ ਮੈਂ ਸਾਰਿਆਂ ਦੀ ਉਦਾਹਰਣ, ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਸਾਰੇ ਹੀ ਚੱਲ, ਕਿਉਂਕਿ ਮੇਰੇ ਆਸ ਪਾਸ ਤਿੰਨ ਨੇ, ਤਾਂ ਮੈਂ ਤਿੰਨਾਂ ਦੀ ਉਦਾਹਰਣ ਦੇ ਕੇ ਕਹਿ ਰਿਹਾ ਕਿ ਉਹ ਤਿੰਨੋਂ ਦੇ ਵਿੱਚ ਮੈਨੂੰ ਰਸ਼ ਰੁਸ਼ ਦੇਖਣ ਨੂੰ ਮਿਲਦਾ, ਉੱਥੇ ਲੋਕ ਜਾ ਰਹੇ ਨੇ। ਹੁਣ ਸਵਾਲ ਇਸ ਗੱਲ ਦਾ ਹੈਗਾ ਕਿ ਅਸੀਂ ਇੱਕ ਪਾਸੇ ਤਾਂ ਜਿਹੜਾ NHM ਹੈ, ਨੈਸ਼ਨਲ ਹੈਲਥ ਮਿਸ਼ਨ ਦਾ ਜਿਹੜਾ ਪੈਸਾ ਹੈ ਉਹ ਲੈ ਕੇ ਆਉਣ ਵਾਸਤੇ ਤਰਗਤ ਨਹੀਂ ਕਰੇ, ਕੋਈ ਲੜਾਈ ਨਹੀਂ ਲੜ ਰਹੇ, ਸਿਰਫ ਚਿੱਠੀਆਂ ਲਿਖੀ ਜਾ ਰਹੇ ਹਾਂ, ਚਾਹੇ ਬਲਵੀਰ ਡਾਕਟਰ ਬਲਵੀਰ ਸਿੰਘ ਜਿਹੜੇ ਮੰਤਰੀ ਨੇ ਉਹ ਲਿਖ ਰਹੇ ਹੋਣ, ਚਾਹੇ ਮੁੱਖ ਮੰਤਰੀ ਹੋਣ। ਮੁੱਖ ਮੰਤਰੀ ਨੇ ਤਾਂ ਹੁਣ ਕਾਫੀ ਟਾਈਮ ਤੋਂ ਮੈਨੂੰ ਲੱਗਾ ਕੇਂਦਰ ਦੇ ਵਿੱਚ ਜਾਣਾ ਹੀ ਛੋੜਤਾ, ਕਿਸੇ ਮਿਨਿਸਟਰ ਨਾਲ, ਕਿਸੇ ਪ੍ਰਾਈਮ ਮਿਨਿਸਟਰ ਨਾਲ, ਹੋਮ ਮਿਨਿਸਟਰ ਨਾਲ ਤਾਂ ਕੋਈ ਮੀਟਿੰਗ ਹੀ ਨਹੀਂ ਕਰ ਰਹੇ। ਮੈਂ ਤਾਂ ਦੇਖੀ ਨਹੀਂ ਕਿ ਇੰਨਾ ਟਾਈਮ ਹੋ ਗਿਆ ਕਿ ਉਹਨਾਂ ਦੀ ਕੋਈ ਮੀਟਿੰਗ ਹੀ, ਉਹ ਗਏ ਹੀ ਨਹੀਂ ਦਿੱਲੀ ਦੇ ਵਿੱਚ ਜਿਸ 'ਚ ਉਹ ਮੀਟਿੰਗਾਂ ਕਰਕੇ ਆਉਂਦੇ। ਹੁਣ ਅਦਰਵਾਈਜ਼ ਪਹਿਲਾਂ ਤੁਸੀਂ ਦੇਖਿਆ ਹੋਣਾ ਬਾਲ ਸਾਹਿਬ ਦੇ ਟਾਈਮ 'ਚ ਤਾਂ ਇਹ ਰੈਗੂਲਰ ਫੀਚਰ ਸੀਗਾ ਕਿ ਉਹ ਹਰ 1 ਜਾਂ 2 ਮਹੀਨੇ ਬਾਅਦ 2 ਜਾਂ 4 ਮਿਨਿਸਟਰਾਂ ਤੋਂ ਟਾਈਮ ਲੈ ਕੇ ਉਹਨਾਂ ਦੇ ਪ੍ਰੋਗਰਾਮ ਲੈ ਕੇ ਜਾਂਦੇ ਹੀ ਹੁੰਦੇ ਸੀਗੇ। ਹੁਣ ਇਹ ਚੀਫ ਮਿਨਿਸਟਰ ਸਾਹਿਬ ਕਿਉਂ ਨਹੀਂ ਜਾ ਰਹੇ, ਇਹਦਾ ਤਾਂ ਇਹੀ ਜ਼ਿਆਦਾ ਖੁਦ ਬਿਹਤਰ ਢੰਗ ਨਾਲ ਦੱਸ ਸਕਦੇ ਆ ਵੀ ਉਹ ਕਿਉਂ ਨਹੀਂ ਜਾ ਰਹੇ ਹੈਗੇ। ਪਰ ਨੈਸ਼ਨਲ ਹੈਲਥ ਮਿਸ਼ਨ ਸਾਡੇ ਲਈ ਬਹੁਤ ਇੰਪੋਰਟੈਂਟ ਹੈ ਕਿਉਂਕਿ ਉਹਦੇ 'ਚ ਪੈਸਾ ਰੁਕਣਾ, 650 ਕਰੋੜ ਰੁਪਇਆ ਸਿਰਫ ਇੱਕ ਸੈਕਟਰ ਲਈ ਰੁਕਣਾ ਕੋਈ ਛੋਟੀ ਅਮਾਊਂਟ ਨਹੀਂ ਹੁੰਦੀ, ਉਹ ਵੀ ਸਿਰਫ 1 ਸਾਲ ਦਾ, ਇਹ ਬਹੁਤ ਵੱਡੀ ਅਮਾਊਂਟ ਹੁੰਦੀ ਹੈ। ਔਰ ਪੰਜਾਬ ਇੱਕ ਕੋਈ ਐਡੀ ਵੱਡੀ ਸਟੇਟ ਨਹੀਂ ਹੈ ਕਿ 600 ਕਰੋੜ ਰੁਪਇਆ ਉਹਦੇ ਲਈ ਕੋਈ ਅਹਿਮੀਅਤ ਨਹੀਂ ਰੱਖਦਾ, ਬਹੁਤ ਅਹਿਮੀਅਤ ਰੱਖਦਾ। ਇੱਕ ਤਾਂ ਮੇਰੀ ਇਹ, ਔਰ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਸੀ ਕਿ ਬਿਲਕੁਲ ਸੇਮ ਹੀ ਤੁਸੀਂ ਦੇਖੋ ਪੱਛਮੀ ਬੰਗਾਲ ਦੇ ਵਿੱਚ ਵੀ ਹੋ ਰਿਹਾ, ਉਹਨਾਂ ਨੂੰ ਉਹ ਵੀ ਇਹੀ ਰੋਲਾ ਪਾ ਰਿਹਾ ਵੀ ਸਾਨੂੰ ਸੈਂਟਰਲ ਸਕੀਮਾਂ ਦਾ ਪੈਸਾ ਜਿਹੜਾ ਹੈਗਾ ਉਹ ਪ੍ਰੋਪਰ ਨਹੀਂ ਦਿੱਤਾ ਜਾ ਰਿਹਾ, ਉਹ ਵੀ ਜਿਹੜੇ ਹੈਗੇ ਆ ਮਨਰੇਗਾ ਦੇ ਉੱਤੇ ਸ਼ਾਇਦ ਪੈਸੇ ਨਹੀਂ ਦਿੱਤੇ ਜਾ ਰਹੇ। ਵੈਸਟ ਬੰਗਾਲ ਵੀ ਇੱਕ ਪਿਛੜੀ ਹੋਈ ਸਟੇਟ ਹੈ ਜਿੱਥੋਂ ਬਹੁਤ ਸਾਰਾ ਜਿਹੜੇ ਲੋਕ ਨੇ ਲੇਬਰ ਦੇ ਰੂਪ 'ਚ ਦੂਜੀਆਂ ਸਟੇਟਾਂ 'ਚ ਜਾਂਦੇ ਆ। ਉਸ ਸਟੇਟ ਦੇ ਵਿੱਚ ਮਨਰੇਗਾ ਇੱਕ ਜਾਨੀ ਵਧੀਆ, ਮਤਲਬ ਜਿਹਨੂੰ ਕਹਿ ਸਕਦੇ ਆ ਕਾਰਗੁਜ਼ਾਰੀ ਦਿਖਾ ਸਕਦੀ ਹੁੰਦੀ ਹੈ, ਉੱਥੇ ਹੀ ਬੈਠ ਕੇ ਪਿੰਡ ਦੇ ਵਿੱਚ ਹੀ ਚਲੋ 100 ਦਿਨ ਦਾ ਹੀ ਚਲ ਮਿਲੇ ਇੱਕ ਰੋਜ਼ਗਾਰ ਤਾਂ ਮਿਲ ਹੀ ਜਾਂਦਾ। ਹੁਣ ਜੇ ਤੁਸੀਂ ਉਹਦਾ ਪੈਸਾ ਨਹੀਂ ਦੋਗੇ, ਕਿਉਂਕਿ ਉਸ ਵੀ ਮੈਕਸੀਮਮ ਪੈਸਾ ਗਵਰਨਮੈਂਟ ਆਫ ਇੰਡੀਆ ਨੇ ਦੇਣਾ, ਤਾਂ ਫਿਰ ਉਹ ਚੱਲੇਗੀ ਕਿਵੇਂ? ਔਰ ਨਹੀਂ ਚੱਲਦੀ ਤਾਂ ਉਹਦਾ ਇੰਪੈਕਟ ਤੁਹਾਡੀ ਆਰਥਿਕਤਾ 'ਤੇ ਵੀ ਆਉਂਦਾ ਕਿਉਂਕਿ ਉਹ ਥੱਲੇ ਵਾਲਾ ਪੈਸਾ ਹੀ ਉੱਪਰ ਨੂੰ ਆਉਣਾ। ਹੁਣ ਤੁਸੀਂ ਦੇਖੋ ਉਹ ਸਟੇਟ ਲੜਨ ਵਾਸਤੇ ਪੱਛਮੀ ਬੰਗਾਲ ਤੋਂ, ਯਾਨੀ ਕਿ 1500-1700 ਕਿਲੋਮੀਟਰ ਤੋਂ ਇੱਥੇ ਆ ਰਿਹਾ ਦਿੱਲੀ ਦੇ ਵਿੱਚ ਧਰਨਾ ਦੇਣ ਲਈ ਜੰਤਰ ਮੰਤਰ 'ਚ, ਜਦਕਿ ਅਸੀਂ ਤਾਂ ਬਿਲਕੁਲ 300 ਕਿਲੋਮੀਟਰ 'ਤੇ ਬੈਠੇ ਹਾਂ, ਸਾਨੂੰ ਤਾਂ ਕੋਈ ਦਿੱਕਤ ਹੀ ਨਹੀਂ ਹੈ, ਜਦੋਂ ਮਰਜ਼ੀ ਅਸੀਂ ਮਤਲਬ ਕਿ 5000, ਉਹ ਤਾਂ 4000 ਬੰਦੇ ਦਾ ਇਕੱਠ ਲੈ ਕੇ ਆ ਰਹੇ, ਉਹਨਾਂ 'ਚ ਉਹਨਾਂ ਦੇ ਮੈਂਬਰ ਪਾਰਲੀਮੈਂਟ ਵੀ ਨੇ, ਉਹਨਾਂ 'ਚ ਉਹਨਾਂ ਦੇ ਵਿਧਾਇਕ ਵੀ ਨੇ, ਉਹਨਾਂ ਦੇ ਉਹ ਪਾਰਟੀ ਦੇ ਨੇਤਾ ਵੀ ਨੇ, ਸਾਰੇ ਮਤਲਬ ਕੁੱਲ ਮਿਲਾ ਕੇ 4000 ਬੰਦਾ ਆ ਰਿਹਾ ਸਾਡੇ। ਸਾਨੂੰ ਤਾਂ 10-15 ਹਜ਼ਾਰ ਬੰਦਾ ਵੀ ਉੱਥੇ ਇਕੱਠਾ ਕਰਨਾ ਕੋਈ ਦਿੱਕਤ ਦੀ ਵਾਲੀ ਗੱਲ ਨਹੀਂ ਹੈ, ਪਰ ਅਸੀਂ, ਮੈਂ ਪਹਿਲਾਂ ਵੀ ਕਿਹਾ ਸੀ ਵੀ ਅਸੀਂ ਇਹ ਲੜਾਈ ਕਰਨਾ ਭੁੱਲ ਗਏ ਹਾਂ, ਜਿਵੇਂ ਜਿੱਥੇ ਉਸ ਦਿਨ ਮੈਂ ਬਾਸਮਤੀ ਦੀ ਗੱਲ ਕਰ ਰਿਹਾ ਸੀ ਕਿ ਬਾਸਮਤੀ ਵਰਗਾ ਜਿਹੜਾ 17-18 ਹਜ਼ਾਰ ਕਰੋੜ ਰੁਪਏ ਦੀ ਸਾਡੀ ਐਕਸਪੋਰਟ ਹੀ ਰੋਕ ਦੇਗਾ ਇਹੋ ਜਿਹਾ ਫੈਸਲਾ ਕੇਂਦਰ ਸਰਕਾਰ ਦਾ, ਤਾਂ ਕੇਂਦਰ ਦੇ ਤਾਂ ਨੱਕ 'ਚ ਦਮ ਕਰ ਦੇਣਾ ਚਾਹੀਦਾ ਸੀ ਸਰਕਾਰ ਨੂੰ। ਮੁੱਖ ਮੰਤਰੀ ਸਾਰੀ ਆਪਣੀ ਜਿੰਨੀ ਫੌਜ ਹੈ, ਚਾਹੇ ਮੰਤਰੀਆਂ ਦੀ ਹੈ, MPਆਂ ਦੀ ਹੈ, ਰਾਜ ਸਭਾ ਦੇ ਮੈਂਬਰਾਂ ਦੀ ਹੈ, MLAs ਦੀ ਹੈ, ਉੱਥੇ ਲੈ ਕੇ ਉੱਥੇ ਧਰਨਾ ਦੇਣਾ ਚਾਹੀਦਾ ਸੀਗਾ। ਉਹਨਾਂ ਨੇ ਇਹ ਮੌਕਾ, ਬਹੁਤ ਵੱਡਾ ਮੌਕਾ ਮੈਂ ਸੋਚ ਰਿਹਾ ਕਿ ਇਹ ਗਵਾਤਾ, ਕਿ ਅਗਰ ਇਸ ਤਰ੍ਹਾਂ ਦਾ ਇੱਕ ਮੈਸੇਜ ਦਿੰਦੇ ਤਾਂ ਤੁਸੀਂ ਦੇਖੋ ਨਾ ਕਿ ਇਹ ਮੈਸੇਜ ਇਕੱਲਾ ਪੰਜਾਬ ਦਾ ਨਹੀਂ ਸੀ ਰਹਿਣਾ, ਇਹ ਪੂਰੇ ਫੈਡਰਲ ਸਟਰਕਚਰ ਦੀ ਜਿਹੜੀਆਂ ਵੀ ਪਾਰਟੀਆਂ ਗੱਲ ਕਰ ਰਹੀਆਂ ਨੇ ਸਾਰਾ ਔਰ ਪੂਰੇ ਕੰਟਰੀ ਦੇ ਵਿੱਚ ਜਾਣਾ ਸੀਗਾ, ਜਿਹੜਾ ਮੈਨੂੰ ਲੱਗਦਾ ਕਿ ਭਗਵੰਤ ਮਾਨ ਹੋਣੀ ਖੁੰਝ ਗਏ। ਬਿਲਕੁਲ ਠੀਕ ਤੁਹਾਡੀ ਗੱਲ ਕਿ ਇਹ ਮਾਮਲੇ ਨਜਿੱਠੇ ਜਾ ਸਕਦੇ ਸੀ, ਮਾਮਲੇ ਤਾਂ ਇੰਨੇ ਸੀ ਨਾ ਕਿ ਤੁਸੀਂ ਸਾਡਾ ਫਲੈਗਸ਼ਿਪ ਪ੍ਰੋਗਰਾਮ ਬਦਲਤਾ ਜੀ, ਤੁਸੀਂ ਨਾਮ ਬਦਲਤੇ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਸੀ। ਔਰ ਆਮ ਤੌਰ ਤੇ ਮਿਨਿਸਟਰ ਤੇ ਅਧਿਕਾਰੀਆਂ ਦੇ ਪੱਧਰ ਤੇ ਹੀ ਬਹੁਤ ਕੁਛ ਪਹਿਲਾਂ ਨਜਿੱਠ ਲਿਆ ਜਾਂਦਾ, ਮੰਤਰੀ ਵੀ ਰਸਮ ਲਈ ਹੀ ਬਹੁਤੀ ਵਾਰੀ ਜਾਂਦੇ ਨੇ ਤੇ ਮੁੱਖ ਮੰਤਰੀ ਤੇ ਬਿਲਕੁਲ ਹੀ ਰਸਮ ਲਈ ਜਾਂਦੇ, ਉਦੋਂ ਤੱਕ ਤਾਂ ਸਭ ਕੁਝ ਤੈਅ ਹੋ ਗਿਆ ਹੁੰਦਾ, ਉਹ ਤਾਂ ਸਿਰਫ ਇੱਕ ਧੰਨਵਾਦ ਲਈ ਜਾਂਦੇ ਆ। ਸੋ ਮੈਂ ਭਾਸਕਰ ਸਾਹਿਬ ਇਸ ਮੌਕੇ ਤੇ ਜਦੋਂ ਹਜ਼ਾਰਾਂ ਲੋਕ ਪਟਿਆਲੇ 'ਚ ਢੋਏ ਜਾ ਰਹੇ ਆ ਪਹਿਲੀਆਂ ਸਰਕਾਰਾਂ ਵਾਂਗ ਹੀ, ਤੇ ਹਜ਼ਾਰਾਂ ਲੋਕ ਕੀ ਕੇਜਰੀਵਾਲ ਸਾਹਿਬ ਦੇ ਬੋਲਣ ਤੱਕ ਬੈਠੇ ਰਹਿਣਗੇ? ਅੰਮ੍ਰਿਤਸਰ ਜਾਂ ਹੋਰ ਬਾਕੀ ਥਾਵਾਂ ਵਾਂਗ ਭਗਵੰਤ ਮਾਨ ਦੇ ਬੋਲਦਿਆਂ ਹੀ ਉੱਠ ਕੇ ਲੋਕ ਤੁਰ ਜਾਣ? ਕਿਉਂਕਿ ਭਗਵੰਤ ਮਾਨ ਸਾਹਿਬ ਤਾਂ ਅਟਰੈਕਸ਼ਨ ਰਹਿੰਦੇ ਹੀ ਆ, ਜੇ ਉਹ ਅੱਜ ਕੋਈ ਨਵੀਂ ਤਰ੍ਹਾਂ ਦੀ ਸਪੀਚ ਤਿਆਰ ਕਰਕੇ ਲਿਆਉਣ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਨਾ ਉਹ ਬੋਰ ਬੜਾ ਕਰ ਰਹੇ ਆ, ਮੈਂ ਹਿਸਾਬ ਲਾਇਆ ਉਹਨਾਂ ਨੂੰ ਆਪਣੀ ਇਸ ਸਕਿੱਲ ਤੇ ਫੋਕਸ ਕਰਨ ਦੀ ਲੋੜ ਆ, ਥੋੜਾ ਬਹੁਤਾ ਸਮਾਂ ਉਹ ਆਪਣੇ ਇਸ
ਕਲਾਕਾਰ ਅੰਦਰ ਦੇ ਕਲਾਕਾਰ ਨਾਲ ਵੀ ਬਤਾਇਆ ਕਰਨ, ਕੋਈ ਕਿੱਕਲੀ ਲਿਖਣ ਨਵੀਂ ਆਪਣੇ ਆਪ ਤੇ ਕੋਈ ਉਹ ਪੁਰਾਣੀ ਵਿਅੰਗ ਦੀਆਂ ਚੀਜ਼ਾਂ ਸਟੀਕ ਜੀਆਂ ਕੱਢ ਕੇ ਲਿਆਉਣ, ਭਾਵੇਂ ਕੇਂਦਰ ਲਈ ਲਿਆਉਣ, ਆਪਣੇ ਜਿਹੜੇ ਵਿਰੋਧੀ ਨੇ ਸਿਆਸੀ ਉਹਨਾਂ ਲਈ ਲਿਆਉਣ। ਸੋ ਮੈਨੂੰ ਲੱਗਦਾ ਕਿ ਉਹ ਮਿਹਨਤ ਕਰਨ ਥੋੜ੍ਹੀ ਜਿਹੀ, ਆਪਣੇ ਆਪ ਨਾਲ ਗੱਲਬਾਤ ਕਰਿਆ ਕਰਨ, ਐਵੇਂ ਦੂਜੀਆਂ ਸਰਕਾਰਾਂ ਤੇ ਦੂਜੇ ਮੁੱਖ ਮੰਤਰੀਆਂ ਵਾਂਗ ਜਿਹੜੇ ਚਾਰ ਘਟਾਈ ਟੋਟਰੂ ਨਾਲ ਰੱਖੇ ਹੁੰਦੇ ਆ ਨਾ ਜੀ, ਜਿਹੜੇ ਕਾਨਾਫੂਸੀ ਕਰੀ ਜਾਂਦੇ, ਤੁਸੀਂ ਤਾਂ ਬੱਲੇ, ਤੁਸੀਂ ਤਾਂ ਬੜੇ, ਉਹਨਾਂ ਤੋਂ ਬਚਣ ਦੀ ਲੋੜ ਆ, ਨਹੀਂ ਤਾਂ ਤੁਸੀਂ ਫਿਰ ਉਹਨਾਂ ਜੋਗੇ ਹੀ ਰਹਿ ਜਾਂਦੇ, ਉਹ ਵੀ ਨਹੀਂ ਆਉਂਦੇ, ਤੁਸੀਂ ਉਡੀਕਦੇ ਰਹਿੰਦੇ ਹੋ ਜਦੋਂ ਵਿਹਲੇ ਹੋ ਜਾਂਦੇ। ਮੈਂ ਕੁਝ ਮੁੱਖ ਮੰਤਰੀਆਂ ਨੂੰ ਜਾਣਦਾ ਹੈ ਜਿਹੜੇ ਜਦੋਂ ਬੈਠੇ ਹੁੰਦੇ ਆ ਪੁੱਛਦੇ ਆ, ਆਇਆ ਨਹੀਂ ਫਲਾਣਾ, ਉਹ ਕਹਿੰਦੇ ਜੀ ਨਹੀਂ ਉਹ ਅੱਜ ਕਿਤੇ ਕਹਿੰਦੇ ਸੀ ਮੈਂ ਬਿਜ਼ੀ ਹਾਂ ਜੀ। ਬਾਅਦ ਦੇ ਵਿੱਚ ਇਹ ਲੋਕ ਜਿਹੜੇ ਸਦਾ ਹੀ ਵਿਹਲੇ ਹੁੰਦੇ ਵੀ ਬਿਜ਼ੀ ਹੋ ਜਾਂਦੇ। ਭਾਸਕਰ ਸਾਹਿਬ ਗੱਲ ਤੋਰੋ ਜ਼ਰਾ, ਕੇਜਰੀਵਾਲ ਸਾਹਿਬ ਨੂੰ ਲੋਕ ਨਿੱਠ ਕੇ ਸੁਣਨਗੇ? ਜੇ ਸੁਣਨਗੇ ਤਾਂ ਘੱਟੋ ਘੱਟ ਪੰਜਾਬ ਦੇ ਵਿੱਚ ਉਹ ਗੱਠਜੋੜ ਤੇ ਬੋਲਣਗੇ, ਕਰਪਸ਼ਨ ਤੇ ਬੋਲਣਗੇ, ਖੈਰੇ ਤੇ ਬੋਲਣਗੇ, ਮਨਪ੍ਰੀਤ ਬਾਦਲ ਤੇ ਬੋਲਣਗੇ, ਕੇਜਰੀਵਾਲ ਸਾਹਿਬ ਨਹੀਂ ਬੋਲਣਗੇ ਮੇਰੇ ਖਿਆਲ। ਵੱਡੇ ਬੰਦੇ ਛੋਟੇ ਬੰਦਿਆਂ ਬਾਰੇ ਗੱਲ ਕਿਉਂ ਕਰਨਗੇ ਭਲਾ? ਜਿਹੜੀ ਗੱਲ ਤੁਸੀਂ ਰੰਧਾਵਾ ਜੀ ਕੀਤੀ ਹੈ ਨਾ ਕਿ ਭਗਵੰਤ ਮਾਨ ਉਹਨਾਂ ਦੀ ਸਪੀਚ 'ਚ ਉਹ ਮਜ਼ਾ ਜਿਹਾ ਨਹੀਂ ਰਿਹਾ, ਹੁਣ ਬੰਦਾ ਬੋਰ ਜਿਹਾ ਹੋ ਜਾਂਦਾ, ਕਿਉਂਕਿ ਪਿਛਲੀ 4 ਵਾਰ ਏਦਾਂ ਦੀ ਸਪੀਚ ਸੁਣਨ ਤੋਂ ਬਾਅਦ ਕੱਢਣ ਪਾਉਣ ਨੂੰ ਕੁਛ ਨਹੀਂ ਸੀਗਾ। ਸ਼ੈਲੀ ਹੋਈ ਸੀ ਜਿੱਦਾਂ ਅੰਗਰੇਜ਼ੀ 'ਚ ਕਹਿੰਦੇ ਨੇ ਵੀ ਪੁਰਾਣੀ ਸ਼ਰਾਬ ਨਵੀਂ ਬੋਤਲ ਦੇ ਵਿੱਚ, ਉਦਾਂ ਦਾ ਹੀ ਕੰਮ ਸੀਗਾ। ਲੇਕਿਨ ਅੱਜ ਕੇਜਰੀਵਾਲ ਸਾਹਿਬ ਆ ਰਹੇ ਨੇ ਪਟਿਆਲੇ, ਤੁਸੀਂ ਇਹ ਦੇਖੋ ਕਿ ਕਿਸੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਦੇ ਵਿੱਚ, ਲੋਕਾਂ ਦੇ ਵਿੱਚ ਮੈਂ ਤਾਂ ਨਹੀਂ ਦੇਖਿਆ ਕੋਈ ਕ੍ਰੋਧ ਕੀ ਕ੍ਰੇਜ਼ ਕੀ ਵੀ ਜੇ ਉਹ ਆ ਰਹੇ ਨੇ ਤੇ ਵੀ ਜਲੰਧਰੋਂ ਚੱਲੀਏ ਜਾਂ ਕਿਸੇ ਜਗ੍ਹਾ ਤੋਂ ਚੱਲੀਏ। ਉਹ ਢੋਆ ਢੁਆਈ ਦੇ ਰਾਹੀਂ ਬੰਦੇ ਉੱਥੇ ਲੈ ਕੇ ਜਾਏ ਜਾਣਗੇ, ਫਿਰ ਬਾਅਦ ਚੋਂ PRTC ਦੀ ਵਸਾ ਦਾ ਰੌਲਾ ਪੈਂਦਾ ਹੈ। ਭਾਸਕਰ ਸਾਹਿਬ ਇੱਕ ਇੱਕ ਗੱਲ ਲੈ ਲਓ, ਗੱਲ ਤੁਸੀਂ ਬੜੀ ਢੁਕਵੀਂ ਕਰਤੀ ਵੀ ਕਿਸੇ ਦੇ ਅੰਦਰ ਜੋਸ਼ ਨਹੀਂ ਵੀ ਚਲੋ ਚੱਲੀਏ। ਯਾਰ ਜਦੋਂ ਤੁਸੀਂ ਆਉਂਦੇ ਹੀ ਸਾਰੀਆਂ ਚੇਅਰਮੈਨੀਆਂ ਵੰਡਤੀਆਂ, ਇੰਦਰਪ੍ਰੀਤ ਜੀ ਮੜ ਜੀ ਝਾਤੀ ਜ਼ਰੂਰ ਜਦੋਂ ਭਾਸਕਰ ਸਾਹਿਬ ਗੱਲ ਖਤਮ ਕਰ ਲੈਣਗੇ ਮਾਰ ਕੇ ਦੱਸਿਓ ਵੀ ਕੋਈ ਚੇਅਰਮੈਨੀ ਬਚੀ ਹੈ। ਉਹ ਭਾਈ ਅਕਾਲੀ ਤੇ ਕਾਂਗਰਸ ਹੀ ਕਮਲੇ ਥੋੜੀ ਸੀ, ਉਹ ਐ ਮਗਰਲੇ ਸਾਲਾਂ ਤੱਕ ਵੀ 5-7 ਚੇਅਰਮੈਨੀਆਂ 10 ਚੇਅਰਮੈਨੀਆਂ ਬਚਾ ਕੇ ਰੱਖਦੇ ਸੀ। ਉਠਦਾ ਬੁੱਲ ਲਟਕਦਾ ਰਹਿੰਦਾ ਸੀ ਵਰਕਰਾਂ ਨੂੰ, ਲੱਗਦਾ ਸੀ ਦੂਜੀ ਕਤਾਰ ਦੇ ਲੀਡਰਾਂ ਨੂੰ ਹੁਣ ਡਿੱਗਿਆ ਹੁਣ ਵੋਟੀ ਆਈ। ਸੋ ਇਹਨਾਂ ਨੇ ਸਾਰੀਆਂ ਵੰਡਤੀਆਂ ਤੇ ਉਹ ਉੱਥੇ ਹੁਣ ਜਾ ਕੇ ਕਿਤੇ ਛੁਣਛਣਾ ਵਜਾਉਣਗੇ। ਹਾਂਜੀ ਗੱਲ ਚੇਅਰਮੈਨਾਂ ਦੀ ਵੀ ਸੁਣ ਲਓ, ਜਦੋਂ ਤੋਂ ਇਹ ਚੇਅਰਮੈਨ ਬਣੇ ਨੇ ਨਾ ਤੇ ਕਈ ਚੇਅਰਮੈਨਾਂ ਨੂੰ ਤੇ ਚੇਅਰ ਤੇ ਬੈਠਣ ਦਾ ਮੌਕਾ ਹੀ ਨਹੀਂ ਮਿਲਿਆ। ਕਾਰਨ ਕੀ, ਪਹਿਲੇ ਗੁਜਰਾਤ ਇਲੈਕਸ਼ਨ ਆ ਗਏ, ਫਿਰ ਉਸ ਤੋਂ ਬਾਅਦ ਹੁਣ ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਰਾਜਸਥਾਨ, ਇਹਨਾਂ ਚੇਅਰਮੈਨਾਂ ਦੀ ਡਿਊਟੀਆਂ ਲਾਈਆਂ ਹੋਈਆਂ ਵੀ ਜਾਓ ਉੱਥੇ ਜਾ ਕੇ ਕੰਮ ਕਰੋ ਤੇ ਬੰਦੇ ਪੱਟੋ ਤੇ ਵੋਟ ਪਵਾਓ। ਤੇ ਇਸ ਕਰਕੇ ਇਹ ਚੇਅਰਮੈਨਾਂ ਦੀ ਵੀ ਹਾਲਤ ਬਹੁਤ ਮਾੜੀ ਹੈਗੀ ਹੈ। ਤੁਸੀਂ ਕਦੀ ਪੁੱਛ ਕੇ ਦੇਖ ਲੈਣਾ ਕੋਈ ਤੁਹਾਡਾ ਕੋਈ ਚੇਅਰਮੈਨ ਲੱਗਿਆ ਹੋਏ, ਉਹ ਤੇ ਵਿਚਾਰੇ ਟੂਰ ਤੇ ਹੀ ਰਹਿੰਦੇ ਨੇ, ਟੈਚੀ ਪੈਕ ਕਰਕੇ ਰਹਿੰਦੇ ਨੇ, ਇੱਧਰ ਉੱਧਰ ਭੇਜਦੇ ਰਹਿੰਦੇ ਨੇ। ਹੁਣ ਗੱਲ ਕੇਜਰੀਵਾਲ ਸਾਹਿਬ ਦੇ ਦੌਰੇ ਦੀ ਕਰ ਰਹੇ ਸੀਗੇ, ਆ ਰਹੇ ਨੇ, ਅੱਜ ਅਖਬਾਰਾਂ ਦੇ ਵਿੱਚ ਪਹਿਲੇ ਪੇਜ ਤੇ ਬੜੀ ਵੱਡੀ ਐਡਵਰਟੀਜ਼ਮੈਂਟ ਲੱਗੀ ਹੈ ਵੀ ਕੇਜਰੀਵਾਲ ਸਾਹਿਬ ਆ ਰਹੇ ਨੇ, ਪਤਾ ਨਹੀਂ 560 ਪਤਾ ਨਹੀਂ ਕਿੰਨੇ ਕਰੋੜ ਦਾ ਹਿਸਾਬ ਕਿਤਾਬ ਵੀ ਕੁਝ ਲਿਖਿਆ ਹੋਇਆ। ਪਰ ਕਈ ਵਾਰ ਤੁਸੀਂ ਆਪਣੀ ਪ੍ਰੈਜੈਂਸ ਨੂੰ ਡਾਊਨਗ੍ਰੇਡ ਕਰ ਦਿੰਦੇ ਹੋ ਨਾ ਕਈ ਵਾਰ। ਦੇਖੋ ਵੱਡੇ ਲੀਡਰ ਹੁੰਦੇ ਆ, ਹੁਣ ਰਾਹੁਲ ਗਾਂਧੀ ਅੱਜ ਆ ਰਹੇ ਨੇ, ਉਹਨਾਂ ਦੇ ਦੌਰੇ ਦਾ ਜ਼ਿਕਰ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਬਾਜਵਾ ਸਾਹਿਬ ਕਹਿੰਦੇ ਮੈਨੂੰ ਕਿਹਾ ਨਹੀਂ ਆਉਣਾ ਜਾਂ ਮੈਨੂੰ ਨਹੀਂ ਸੱਦਿਆ ਗਿਆ। ਹੁਣ ਇਹ ਦੌਰਾ ਇਸ ਕਰਕੇ ਵੀ ਇੰਪੋਰਟੈਂਸ ਰੱਖਦਾ ਹੈ ਕਿ ਉਸ ਟਾਈਮ ਕੌਣ ਆਏਗਾ ਔਰ ਕਿਹਦੇ ਨਾਲ ਉਹ ਦੇਖੇ ਜਾਂਦੇ ਨੇ। ਲੇਕਿਨ ਹੁਣ ਕੇਜਰੀਵਾਲ ਉਹਨਾਂ ਦੇ ਪਟਿਆਲੇ ਆਉਣ ਦੇ ਉੱਤੇ ਪੰਜਾਬ ਦੇ ਵਿੱਚ ਕੋਈ ਬੱਲੇ ਬੁੱਲੇ ਨਹੀਂ ਹੈਗੀ। ਔਰ ਅੱਜ 2 ਤਰੀਕ ਨੂੰ ਸਵੱਛਤਾ ਅਭਿਆਨ ਦੇ ਮੁੱਦੇ ਦੇ ਉੱਤੇ ਜੇ ਕੇਜਰੀਵਾਲ ਕੋਈ ਝੜ ਝੜੂ ਫੇਰ ਵੀ ਲੈਣਗੇ ਨਾ ਉੱਥੇ, ਤਦ ਵੀ ਕੋਈ ਨੈਰੇਟਿਵ ਜਿਹਾ ਸੈੱਟ ਨਹੀਂ ਹੋ ਰਿਹਾ। ਪਰ ਕਈ ਵਾਰ ਹੁੰਦਾ ਕਿ ਵੀ ਕੇਜਰੀਵਾਲ ਸਾਹਿਬ ਦਿੱਲੀ ਵਿਹਲੇ ਟਾਈਮ ਹੋ ਗਏ ਨੇ, ਮਤਲਬ ਉੱਥੇ ਹੁਣ ਲੈਫਟੀਨੈਂਟ ਗਵਰਨਰ ਪਿਛਲੇ ਦਿਨਾਂ ਦੇ ਵਿੱਚ ਨਾਰਦਰਨ ਜੋਨਲ ਕਾਉਂਸਲ ਦੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਸਾਰੇ ਸੂਬਿਆਂ ਦੇ ਮੁੱਖ ਮੰਤਰੀ ਆਏ ਸੀ, ਹਿਮਾਚਲ ਦੇ ਵੀ ਜਾਂ ਹੋਰ ਵੱਡੇ ਵੱਡੇ ਲੀਡਰ, ਦਿੱਲੀ ਤੋਂ ਲੈਫਟੀਨੈਂਟ ਗਵਰਨਰ ਸਾਹਿਬ ਆਏ। ਕੇਜਰੀਵਾਲ ਸਾਹਿਬ ਨੂੰ ਦੁੱਖ ਤੇ ਹੁੰਦਾ ਹੋਏਗਾ ਕਿ ਯਾਰ ਮੈਨੂੰ ਜਾਣਾ ਚਾਹੀਦਾ ਸੀ ਉੱਥੇ, ਲੇਕਿਨ ਮੇਰੀ ਜਗ੍ਹਾ ਲੈਫਟੀਨੈਂਟ ਗਵਰਨਰ ਸਾਹਿਬ ਗਏ ਤੇ ਉਹ ਮੌਕਾ ਹੁਣ ਅੱਜ ਪਟਿਆਲੇ ਆ ਕੇ ਦੇਖੋ ਪਤਾ ਨਹੀਂ ਕਿੰਨਾ ਕੁ ਉੱਥੇ ਕਰੇਜ਼ ਹੁੰਦਾ ਆਮ ਆਦਮੀ ਪਾਰਟੀ ਦੀ, ਕਿੰਨੀ ਕੁ ਬੱਲੇ ਬੱਲੇ ਹੁੰਦੀ ਹੈ। ਪਰ ਹਾਂ, ਉਹਨਾਂ ਦੇ ਦੌਰੇ ਤੋਂ ਬਾਅਦ ਉਹਨਾਂ ਬੱਸਾਂ ਦਾ ਮਿਸ ਦੁਰਵਰਤੋਂ ਦੀ ਗੱਲ ਜ਼ਰੂਰ ਹੋਏਗੀ, ਇਹ ਦੇਖਣ ਨੂੰ ਮਿਲ ਸਕਦਾ। ਬੱਸਾਂ ਦੇ ਪੈਸੇ ਆਪਾਂ ਦੇ ਦਿੰਦੇ ਭਾਸਕਰ ਸਾਹਿਬ, ਬੱਸਾਂ ਹਾਇਰ ਕੀਤੀਆਂ ਤੁਸੀਂ ਵੀ ਕਰ ਲਓ, ਤੁਹਾਨੂੰ ਲੋੜ ਆ ਮੈਨੂੰ ਚਾਹੀਦੀਆਂ, ਮੈਨੂੰ ਵੀ ਮੈਂ ਵੀ ਲੈ ਲਾਂ। ਜਦੋਂ ਸਰਕਾਰ ਨੇ ਪੈਸੇ ਦੇ ਦੇਣੇ, ਸਰਕਾਰ ਦਾ ਪ੍ਰੋਗਰਾਮ ਆ, ਵੱਖਰੀ ਗੱਲ ਆ ਜੇ ਪ੍ਰੋਗਰਾਮ ਜਿਹੜਾ ਅਸੀਂ ਉਦਘਾਟਨ ਕਰਨਾ ਜੇ ਉਹਦੇ ਨਾਲੋਂ ਵੱਧ ਸਾਡੇ ਪ੍ਰੋਗਰਾਮ ਤੇ ਖਰਚੇ ਹੋ ਜਾਣ ਤੇ ਕਿਸੇ ਦਾ ਢਿੱਡ ਦੁਖਦਾ। ਪਹਿਲੀ ਵਾਰੀ ਹੋ ਰਿਹਾ, ਸਾਰੇ ਕਰ ਰਹੇ ਆ, ਪ੍ਰਧਾਨ ਮੰਤਰੀ ਨਹੀਂ ਕਰ ਰਹੇ, ਕੇਜਰੀਵਾਲ ਸਾਹਿਬ ਤੇ ਕਾਹਦਾ ਇਲਜ਼ਾਮ, ਆਪਾਂ ਨਹੀਂ ਲਾਉਣਾ, ਛੱਡੋ, ਇਹ ਸਾਰਾ ਦਿਨ ਵਿਰੋਧੀ ਲਾਉਣਗੇ। ਵੈਸੇ ਮੈਨੂੰ ਇੰਦਰਪ੍ਰੀਤ ਜੀ ਫਟਾਫਟ ਦੱਸੋ ਵੀ ਆ ਜਦੋਂ ਮਾਲਵਿੰਦਰ ਕੰਗ ਕੱਲ ਵਰਨ ਰੋਜਮ ਦੀ ਉਹ ਪੁਰਾਣੀ ਚਿੱਠੀ ਜਿਹੜੀ 10-12 ਦਿਨ ਪੁਰਾਣੀ ਹੈ, 15 ਦਿਨ ਰਾਤਰ ਪੁਰਾਣੀ ਹੈ, ਉਸ ਚਿੱਠੀ ਦੇ ਉੱਤੇ ਜਦੋਂ ਗਵਰਨਰ ਤੇ ਸਿੱਧਾ ਨਿਸ਼ਾਨਾ ਸਾਧ ਰਹੇ ਸੀਗੇ,
ਤੁਹਾਡੇ ਚੰਡੀਗੜ੍ਹੋਂ ਸਮਗਲਿੰਗ ਹੋ ਰਹੀ ਆ, ਸਾਡੇ ਪੰਜਾਬ 'ਚ ਮਾੜੀ ਸ਼ਰਾਬ ਜਾ ਰਹੀ ਆ, ਚੰਡੀਗੜ੍ਹ ਦੇ ਰੈਵਨਿਊ ਨੂੰ ਨੁਕਸਾਨ ਹੋ ਰਿਹਾ। ਈਵਨ ਇਹ ਵੀ ਉਹਨਾਂ ਨੇ ਸਵਾਲ ਉਠਾਇਆ ਕਿ ਚੰਡੀਗੜ੍ਹ ਨੂੰ ਕਿੱਡਾ ਵੱਡਾ ਨੁਕਸਾਨ ਹੋ ਰਿਹਾ। ਮੈਨੂੰ ਦੱਸਿਓ, ਸਮਝਾਇਓ ਮੁੱਦਾ ਜ਼ਰਾ, ਕਿਉਂਕਿ ਗਵਰਨਰ ਸਾਹਿਬ ਦੇ ਉੱਤੇ ਹਮਲਾ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਵੱਲੋਂ ਕਰਨ ਦਾ ਮਤਲਬ ਮੁੱਖ ਮੰਤਰੀ ਵੱਲੋਂ ਕੀਤਾ ਗਿਆ। ਸੋ ਇਹ ਤਲਖੀਆਂ ਵਧਣਗੀਆਂ ਅਗਲੇ ਦਿਨਾਂ 'ਚ, ਕੋਈ ਹੋਰ ਸਖ਼ਤ ਚਿੱਠੀ ਵੀ ਨਿਕਲਣ ਵਾਲੀ ਗਵਰਨਰ ਵੱਲੋਂ, ਫਿਰ ਦੱਸਿਓ ਜ਼ਰਾ। ਰੰਧਾਵਾ ਸਾਹਿਬ, ਪਿੱਛੇ ਜੇ ਇੱਕ ਮਿਨਿਸਟਰ ਨਾਲ ਗੱਲ ਹੋਈ ਸੀ ਤਾਂ ਉਹਨੇ, ਬੜਾ ਸੀਨੀਅਰ ਮਿਨਿਸਟਰ ਹੈ ਉਹਨਾਂ ਦਾ, ਤੇ ਉਹਨਾਂ ਨੇ ਕਿਹਾ ਕਿ ਯਾਰ ਮੈਨੂੰ ਬੜੀ ਹੈਰਾਨੀ ਹੈ ਕਿ ਦੁਬਾਰਾ ਇਹ ਕਿਉਂ ਸ਼ੁਰੂ ਹੋ ਗਿਆ, ਇਹ ਤਾਂ ਪੈਚਅਪ ਹੋ ਗਿਆ ਸੀਗਾ ਜਦੋਂ ਉਹਨਾਂ ਨੂੰ ਸਾਰੀਆਂ ਚਿੱਠੀਆਂ ਲਿਖਤੀਆਂ, ਸਾਰਾ ਕੁਝ ਖਤਮ ਹੋ ਗਿਆ ਤੇ ਫਿਰ ਇਹ ਤਾਂ ਖਤਮ ਹੋ ਗਿਆ ਸੀਗਾ, ਇਹ ਦੁਬਾਰਾ ਕਿਉਂ ਗਿਆ? ਇਹ ਪਹਿਲਾਂ ਇੱਕ ਚੀਫ ਮਿਨਿਸਟਰ ਨੇ ਚਿੱਠੀ ਲਿਖੀ ਹੈ, ਹੁਣ ਇਸ ਤੋਂ ਬਾਅਦ ਅੱਜ ਕੰਗ ਸਾਹਿਬ ਨੇ ਇੱਕ ਜਿਹੜਾ ਵਰੁਣ ਰੂਜਮ ਹੋਰਾਂ ਨੇ ਚਿੱਠੀ ਲਿਖੀ ਹੋਈ ਸੀਗੀ 12 ਤਰੀਕ ਦੀ, 12 ਸਤੰਬਰ ਦੀ ਚਿੱਠੀ ਹੈ, ਉਸ ਤੋਂ ਪਹਿਲਾਂ ਵੀ ਲਿਖੀ ਹੈ, 22 'ਚ ਵੀ ਲਿਖੀ ਸੀਗੀ, ਇਹ ਦੂਜੀ ਚਿੱਠੀ ਸੀ। ਪਹਿਲਾਂ ਵੀ ਉਹਨਾਂ ਨੇ ਇੱਕ ਵਾਰੀ ਲਿਖ ਕੇ ਕਿਹਾ ਸੀ ਵੀ ਤੁਹਾਡੀ ਆ, ਅਸੀਂ ਇੰਨੇ ਉਹਨਾਂ ਨੇ ਕੇਸ ਦਾ ਪੂਰਾ ਵਿਵਰਣ ਵੀ ਦਿੱਤਾ ਕਿ ਟੋਟਲ ਇੰਨੇ ਜਿਹੜੇ ਅਸੀਂ ਆਪਣੇ ਪੰਜਾਬ 'ਚ ਟਰੱਕ ਫੜੇ ਆ ਜਾਂ ਪੇਟੀਆਂ ਫੜੀਆਂ, ਜੋ ਵੀ ਹੈਗਾ ਕੰਸਾਈਨਮੈਂਟਸ ਜੋ ਵੀ ਪਕੜੀਆਂ ਨੇ, ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਲਿੰਕ ਹੈਗਾ ਉਹ ਚੰਡੀਗੜ੍ਹ ਦੇ ਵਿੱਚ ਡਿਸਟਲਰੀਆਂ ਜਾਂ ਜਿਹੜੇ ਉਹਦੇ ਬੋਟਲਿੰਗ ਪਲਾਂਟਸ ਨੇ ਉਹਨਾਂ ਨਾਲ ਸੰਬੰਧਿਤ, ਇੱਕ ਇੱਕ ਦਾ ਨਾਂ ਪਾ ਕੇ ਉਹਨਾਂ ਨੇ ਚਿੱਠੀ ਜਿਹੜੀ ਹੈ ਉਹ ਡੀਸੀ ਨੂੰ ਲਿਖੀ ਸੀ, ਕਿਉਂਕਿ ਡੀਸੀ ਜਿਹੜਾ ਚੰਡੀਗੜ੍ਹ ਹੈ ਉਹੀ ਇੱਥੇ ਦਾ ਐਕਸਾਈਜ਼ ਕਮਿਸ਼ਨਰ ਵੀ ਹੈ। ਉਹਨਾਂ ਨੇ ਉਹਨੂੰ ਕਿਹਾ ਕਿ ਅਸੀਂ ਦੋਨਾਂ ਦਾ ਲੌਸ ਹੋ ਰਿਹਾ, ਪੰਜਾਬ ਦਾ ਵੀ ਲੌਸ ਹੋ ਰਿਹਾ ਕਿਉਂਕਿ ਅਵੈਧ ਰੂਪ 'ਚ ਇਹ ਨਕਲੀ ਸ਼ਰਾਬ ਇੱਥੇ ਆ ਰਹੀ ਹੈ, ਅਤੇ ਲੋਕਾਂ ਦਾ ਹੈਲਥ ਦੇ ਤੌਰ 'ਤੇ ਵੀ ਔਰ ਰੈਵਨਿਊ ਦੇ ਤੌਰ 'ਤੇ ਦੋਨਾਂ ਦਾ ਨੁਕਸਾਨ ਹੋ ਰਿਹਾ, ਇਸੇ ਤਰ੍ਹਾਂ ਹੀ ਚੰਡੀਗੜ੍ਹ ਦਾ ਵੀ ਨੁਕਸਾਨ ਹੋ ਰਿਹਾ। ਸੋ ਤੁਸੀਂ ਉਹਨਾਂ ਨੂੰ ਹੱਥ ਨੱਥ ਪਾਓ। ਤਾਂ ਦਿੱਕਤ ਇਹ ਹੋ ਰਹੀ ਹੈ ਕਿ ਦੇਖੋ ਮਈ 'ਚ ਲਿਖਿਆ ਲੈਟਰ ਦੇ ਉੱਤੇ ਕੋਈ ਕਾਰਵਾਈ ਨਹੀਂ, ਹੁਣ ਸਤੰਬਰ ਦੇ ਵਿੱਚ ਵੀ ਜਿਹੜਾ ਲੈਟਰ ਲਿਖਿਆ, ਇਹਦਾ ਮਤਲਬ ਹੈ ਕਿ ਉਹਦੀ ਕਾਰਵਾਈ ਨਹੀਂ ਹੋਈ, ਤਾਂ ਹੀ ਤੁਸੀਂ ਰਿਮਾਈਂਡਰ ਪਾ ਰਹੇ ਹੋ ਉਹਨਾਂ ਨੂੰ। ਪਰ ਇੱਥੇ ਗੱਲ ਮੈਨੂੰ ਲੱਗਦਾ ਕਿ ਇੱਥੇ ਤੱਕ ਹੀ ਮੁੱਕ ਜਾਣੀ ਚਾਹੀਦੀ ਸੀ ਵੀ ਯਾਰ ਚੰਡੀਗੜ੍ਹ ਪ੍ਰਸ਼ਾਸਨ ਇਹ ਕੰਮ ਨਹੀਂ ਕਰ ਰਿਹਾ, ਉਹਦੇ ਲਈ ਗਵਰਨਰ ਨੂੰ ਤੁਸੀਂ ਵਿੱਚ ਲੈ ਕੇ ਆਏ, ਕਿਉਂਕਿ ਗਵਰਨਰ ਦੀ ਡੇ ਟੂ ਡੇ ਫੰਕਸ਼ਨਿੰਗ ਦੇ ਵਿੱਚ ਇੱਥੇ ਕੋਈ ਜ਼ਿਆਦਾ ਇਨਵੋਲਵਮੈਂਟ ਹੈ ਨਹੀਂ ਹੈ। ਜੇ ਗਵਰਨਰ ਦੇ ਉੱਤੇ ਅਟੈਕ ਕਰਨਾ ਸੀ ਜਾਂ ਗਵਰਨਰ ਨੂੰ ਕਹਿਣਾ ਸੀ ਤਾਂ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਨੂੰ ਕਹਿਣਾ ਚਾਹੀਦਾ ਸੀ, ਮੁੱਖ ਮੰਤਰੀ ਗਵਰਨਰ ਸਾਹਿਬ ਨਾਲ ਮਿਲਦੇ, ਉਹਨਾਂ ਨੂੰ ਕਹਿੰਦੇ ਵੀ ਭਾਈ ਇਹ ਜਿਹੜਾ ਤੁਸੀਂ, ਕਿਉਂਕਿ ਪ੍ਰਸ਼ਾਸਕ ਵੀ ਹੋ ਔਰ ਸਾਡੇ ਗਵਰਨਰ ਵੀ ਹੋ, ਦੋਨੋਂ ਪਾਸੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਦੇਖੋ। ਪਰ ਮੈਨੂੰ ਲੱਗਦਾ ਕਿ ਪਾਰਟੀ ਵੱਲੋਂ ਜਿਹੜਾ ਅਟੈਕ ਕੀਤਾ ਜਾ ਰਿਹਾ ਤਾਂ ਉਹ ਇੱਕ ਪੋਲੀਟੀਕਲ ਹੈ, ਇਸ ਉਹਦਾ ਪ੍ਰਸ਼ਾਸਨ ਨਾਲ ਕੋਈ ਸੰਬੰਧ ਨਹੀਂ ਹੈ, ਪ੍ਰਸ਼ਾਸਨਿਕ ਸੰਬੰਧ ਹੁੰਦਾ ਤਾਂ ਮੁੱਖ ਮੰਤਰੀ ਖੁਦ ਗੱਲ ਕਰ। ਬਿਲਕੁਲ ਠੀਕ ਹੈ, ਇਹ 12 ਸਤੰਬਰ ਦੀ ਚਿੱਠੀ ਹੈਗੀ ਆ ਔਰ ਇਹਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਨੇ ਕੋਈ 2916 ਪੇਟੀਆਂ ਦਾ ਜ਼ਿਕਰ ਕੀਤਾ ਕਿ ਸਮਗਲ ਹੋਈਆਂ, ਰਿਕਵਰ ਹੋਈਆਂ, ਔਰ 184 FIR ਵੱਖ ਵੱਖ ਮੌਕਿਆਂ ਦੇ ਉੱਤੇ ਹੋਈਆਂ ਨੇ, ਔਰ ਇਹਦੇ ਵਿੱਚ ਉਹਨਾਂ ਨੇ ਬੋਟਲਿੰਗ ਪਲਾਂਟਸ ਹੈਗੇ ਆ ਲਗਭਗ 7, ਉਹਨਾਂ ਦਾ ਜ਼ਿਕਰ ਕੀਤਾ ਹੈ ਜਿਹੜੀਆਂ ਚੰਡੀਗੜ੍ਹ ਦੇ ਵਿੱਚੋਂ ਚੱਲਦੀਆਂ ਨੇ। ਮੈਂ ਇਹ ਤੁਹਾਡੇ ਤੋਂ, ਮੈਨੂੰ ਇਹ ਸਮਝਦੇ ਹਾਂ ਥੋੜ੍ਹੀ ਜਿਹੀ ਮੁਸ਼ਕਲ ਹੋ ਰਹੀ ਸੀਗੀ ਕਿ ਆਖਰ ਇਹਦੇ ਵਿੱਚ ਕਲੈਰਿਟੀ ਨਹੀਂ ਦਿੱਤੀ ਗਈ ਕਿ ਇਹ ਸਾਰੀਆਂ ਨਜਾਇਜ਼ ਸੀ, ਗਲਤ ਸੀ, ਕੀ ਸੀਗਾ ਇਹਦੇ ਉੱਤੇ। ਅਜੇ ਕੁਛ ਹੋਰ ਗੱਲ ਕਰਾਂਗੇ ਇਹਦੇ ਬਾਰੇ ਜਾਣਕਾਰੀ ਲੈ ਕੇ। ਪਰ ਭਾਸਕਰ ਸਾਹਿਬ, ਸ਼ਰਦ ਪਵਾਰ ਕੁਛ ਕਹਿ ਰਹੇ, ਪ੍ਰਧਾਨ ਮੰਤਰੀ ਕੁਛ ਕਹਿ ਰਹੇ, ਮਾਇਆਵਤੀ ਦੇ ਮਾਮਲੇ 'ਚ ਗੱਲ ਆ ਰਹੀ ਹੈ ਔਰ ਅਖਿਲੇਸ਼ ਯਾਦਵ ਦਾ ਜ਼ਿਕਰ ਹੋ ਰਿਹਾ। ਇੰਡੀਆ, ਭਾਰਤ ਦੀ ਰਾਜਨੀਤੀ, ਇੰਡੀਆ ਗੱਠਜੋੜ ਦੀ ਰਾਜਨੀਤੀ, ਚੋਣਾਂ ਦੀਆਂ ਤਰੀਕਾਂ ਐਲਾਨਣ ਦੀ ਰਾਜਨੀਤੀ, ਪ੍ਰਧਾਨ ਮੰਤਰੀ ਦੇ ਨਵੇਂ ਨਵੇਂ ਪੈਂਤੜੇ, ਭਾਰਤ ਦੀ ਰਾਜਨੀਤੀ ਨਾਲ ਕਿਸਾਨ 'ਚ ਪਵਾਓ ਜ਼ਰਾ। ਫਿਰ ਅਸੀਂ ਜਾਣਦੇ ਹਾਂ ਸਾਡੇ ਬਲਾਕਸ ਦਾ ਬੜਾ ਬੁਰਾ ਹਾਲ ਹੈ, ਆਪਾਂ ਛੱਡ ਗਏ ਵਿਚਾਰੇ, ਕੀ ਕਰੀਏ। ਦੇਸ਼ ਦੀ ਰਾਜਨੀਤੀ ਦੀ ਗੱਲ ਕਰੀਏ ਤੇ ਉਹ ਸੂਬੇ ਜਿਨ੍ਹਾਂ ਸੂਬਿਆਂ ਦੇ ਵਿੱਚ ਇਲੈਕਸ਼ਨ 1-2 ਮਹੀਨੇ ਦੇ ਵਿੱਚ ਹੋਣ ਵਾਲੇ ਨੇ, ਰੌਣਕਾਂ ਲੱਗੀਆਂ ਹੋਈਆਂ ਔਰ ਵੱਡੇ ਵੱਡੇ ਲੀਡਰ ਉੱਥੇ ਜਾ ਰਹੇ ਨੇ। ਗੱਲ ਹੁਣ ਆਪਾਂ ਤੇਲੰਗਾਨਾ ਤੋਂ ਸ਼ੁਰੂ ਕਰਦੇ ਹਾਂ। ਪ੍ਰਧਾਨ ਮੰਤਰੀ ਕੱਲ੍ਹ ਤੇਲੰਗਾਨਾ ਗਏ ਸੀ, 13,000 ਕਰੋੜ ਦੇ ਵੱਧ ਦੇ ਉੱਥੇ ਪ੍ਰੋਜੈਕਟ ਅਨਾਊਂਸ ਕੀਤੇ ਔਰ ਉੱਥੇ ਸਵੱਛਤਾ ਅਭਿਆਨ ਵੀ ਚਲਾਇਆ। ਝਾੜੂ ਫਿਰਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇੱਥੇ ਤਾਂ ਭਾਜਪਾ ਦੀ ਸਰਕਾਰ ਚਾਹੀਦੀ ਹੈ, ਔਰ ਕੇ ਚੰਦਰ ਸ਼ੇਖਰ ਰਾਓ ਜਿਨ੍ਹਾਂ ਨੇ ਇਸ ਪ੍ਰੂਵ, ਕਿਉਂਕਿ ਅਪ੍ਰੈਲ ਦੇ ਮਹੀਨੇ ਦੇ ਵਿੱਚ ਵੀ ਜਦ ਪ੍ਰਧਾਨ ਮੰਤਰੀ ਤੇਲੰਗਾਨਾ ਗਏ ਸੀ ਤਦ ਵੀ ਉਹਨਾਂ ਨੇ ਉਹ ਦੂਰੀਆਂ ਬਣਾ ਕੇ ਰੱਖੀ ਸੀ, ਪ੍ਰਧਾਨ ਮੰਤਰੀ ਦੇ ਉਸ ਫੰਕਸ਼ਨ ਦੇ ਵਿੱਚ ਉਸ ਪ੍ਰੋਗਰਾਮ ਦੇ ਵਿੱਚ ਨਹੀਂ ਗਏ ਸੀ ਔਰ ਕੱਲ੍ਹ ਵੀ ਨਹੀਂ ਗਏ। ਚਲੋ ਤੇਲੰਗਾਨਾ ਤੋਂ ਬਾਅਦ ਆਪਾਂ ਕਰੀਏ ਵੈਸਟ ਬੰਗਾਲ ਦੀ ਗੱਲ। ਵੈਸਟ ਬੰਗਾਲ ਦੀ ਗੱਲ ਕਰਕੇ ਹਟਿਓ ਕਿ ਉਹਨਾਂ ਨੇ 2 ਦਿਨ ਦਾ ਪੁਰਜ਼ੋਰ ਤਰੀਕੇ ਨਾਲ ਧਰਨਾ ਦਿੱਲੀ ਦੇ ਵਿੱਚ ਲਾਉਣ ਦਾ ਫੈਸਲਾ ਕੀਤਾ, ਪਰ ਨਾਲ ਦੇ ਨਾਲ ਉੱਥੇ ਦੇ ਗਵਰਨਰ ਸਾਹਿਬ, ਕਿਉਂਕਿ ਜੇ ਸਾਡੇ ਗਵਰਨਰ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਉੱਥੇ ਦੇ ਗਵਰਨਰ ਸਾਹਿਬ ਦੀ ਵਾਰ ਵਾਰ ਯੂਨੀਵਰਸਿਟੀਆਂ ਦੇ 6 ਹੁਣ ਨਵੇਂ ਇੰਟਰਿੰਗ VC ਉਹਨਾਂ ਨੇ ਲਾ ਦਿੱਤੇ। ਉਸ ਮੁੱਦੇ ਦੇ ਉੱਤੇ ਵੀ ਤਲਖੀ ਆਈ ਹੋਈ ਹੈ, ਉਹ ਤਲਖੀ
ਜੰਤਰ ਮੰਤਰ ਦੇ ਵਿੱਚ ਵੀ ਦੇਖੀ ਜਾਏਗੀ, ਜਿੱਥੇ ਆਮ ਜਿਹੜਾ ਵੈਸਟ ਬੰਗਾਲ ਦੇ ਤ੍ਰਿਣਮੂਲ ਕਾਂਗਰਸ ਦੇ 4,000 ਤੋਂ ਵੱਧ ਲੀਡਰ ਸਣੇ ਵਰਕਰ ਉੱਥੇ ਧਰਨਾ ਦੇਣਗੇ। ਹੁਣ ਗੱਲ ਕਰੀਏ ਸ਼ਰਦ ਪਵਾਰ ਦੀ। ਤੁਸੀਂ ਬਿਲਕੁਲ ਠੀਕ ਕਿਹਾ ਕਿ ਸ਼ਰਦ ਪਵਾਰ ਉਹਨਾਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਭਤੀਜੇ ਅਜੀਤ ਪਵਾਰ ਦੇ ਭਾਜਪਾ ਦੇ ਨਾਲ ਪੀਂਗਾ ਵਧਾਉਣ ਤੋਂ ਬਾਅਦ ਸਰਕਾਰ ਬਣਾਉਣ ਤੋਂ ਬਾਅਦ ਥੋੜ੍ਹੇ ਇਕੱਲੇ ਜਿਹੇ ਪੈ ਗਏ ਸੀਗੇ, ਔਰ ਗੱਲਾਂ ਇਹ ਚੱਲ ਰਹੀਆਂ ਕਿ ਫਿਰ ਦੁਬਾਰਾ ਇਹਨਾਂ ਦਾ ਰੀਯੂਨੀਅਨ ਹੋ ਸਕਦਾ ਹੈ, ਯਾਨੀ ਅਜੀਤ ਪਵਾਰ ਵਾਲਾ ਫੈਕਸ਼ਨ ਜਾਂ ਉਹਨਾਂ ਵਿੱਚੋਂ ਕਾਫੀ ਸਾਰੇ ਲੀਡਰ ਦੁਬਾਰਾ ਸ਼ਰਦ ਪਵਾਰ ਦੇ ਨਾਲ ਜੁੜ ਸਕਦੇ ਨੇ। ਪਰ ਸ਼ਰਦ ਪਵਾਰ ਉਹਨਾਂ ਨੇ ਇਹਦੇ ਉੱਤੇ ਰਿਐਕਸ਼ਨ ਦਿੰਦੇ ਹੋਏ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਨੇ ਬੀਜੇਪੀ ਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਨਾਤਾ ਰੱਖਿਆ ਉਹਨਾਂ ਨੂੰ ਕੋਰੀ ਨਾ, ਯਾਨੀ ਕਿਸੇ ਵੀ ਤਰੀਕੇ ਨਾਲ ਅਸੀਂ ਉਹਨਾਂ ਨੂੰ ਵਾਪਸ ਨਹੀਂ ਲਵਾਂਗੇ। ਔਰ ਗੱਲ ਅਖਿਲੇਸ਼ ਯਾਦਵ ਦੀ ਕਰੀਏ ਤੇ ਅਖਿਲੇਸ਼ ਯਾਦਵ ਉਹਨਾਂ ਨੇ ਵੀ ਇੰਡੀਆ ਬਲੌਕ ਦੇ ਵਿੱਚ ਇੱਕ ਹਲਕਾ ਜਿਹਾ ਜਿੱਦਾਂ ਕਹਿੰਦੇ ਆ ਨਾ ਕਿ ਪੰਗਾ ਜਿਹਾ ਪਾਉਣ ਵਾਲੀ ਗੱਲ ਹੈਗੀ ਹੈ, ਉਹਨਾਂ ਨੇ ਆਪਣੀ ਇੱਛਾ ਜ਼ਾਹਿਰ ਕਰਤੀ ਹੈ ਕਿ ਮੱਧਿਆ ਪ੍ਰਦੇਸ਼ ਦੇ ਵਿੱਚ ਅਸੀਂ ਤੇ ਕਾਂਗਰਸ ਮਿਲ ਕੇ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਕਾਂਗਰਸ ਕਿਉਂਕਿ ਮੱਧਿਆ ਪ੍ਰਦੇਸ਼ ਦੇ ਵਿੱਚ ਜਿਹਦੇ ਕੋਲ ਪੂਰੀ ਇੱਕ ਥਾਲੀ ਹੁੰਦੀ ਹੈ ਨਾ, ਉਸ ਥਾਲੀ ਦੇ ਵਿੱਚੋਂ ਕੁਝ ਵੀ ਕਿਸੇ ਨੂੰ ਦੇਣ ਦੀ ਕੋਸ਼ਿਸ਼ ਨਹੀਂ ਕਰਦਾ ਨਾ ਦੇਣਾ ਚਾਹੁੰਦਾ। ਪਰ ਅਖਿਲੇਸ਼ ਯਾਦਵ ਦੇ ਇਸ ਬਿਆਨ ਤੋਂ ਕਿ ਮੱਧਿਆ ਪ੍ਰਦੇਸ਼ ਦੇ ਵਿੱਚ 40-50 ਸੀਟਾਂ ਦੇ ਉੱਤੇ ਅਸੀਂ ਕਾਂਗਰਸ ਦੇ ਨਾਲ ਮਿਲ ਕੇ ਇਲੈਕਸ਼ਨ ਲੜਨਾ ਚਾਹੁੰਦੇ ਹਾਂ, ਨਹੀਂ ਤੇ ਫਿਰ ਸਾਰੇ ਸੀਟਾਂ ਦੇ ਉੱਤੇ ਆਪਾਂ ਆਪਣੇ ਆਪ ਦੇ ਆਪਣੇ ਬਲਬੁੱਤੇ ਤੇ ਇਲੈਕਸ਼ਨ ਲੜਾਂਗੇ। ਏਦਾਂ ਦੀ ਹੀ ਗੱਲ ਛੱਤੀਸਗੜ੍ਹ ਦੇ ਵਿੱਚ ਵੀ ਹੈਗੀ ਹੈ, ਜਿੱਥੇ 40-50 ਕੈਂਡੀਡੇਟ ਅਖਿਲੇਸ਼ ਯਾਦਵ ਉਹਨਾਂ ਦੀ ਪਾਰਟੀ ਨੇ ਤਕਰੀਬਨ ਅਨਾਊਂਸ ਕਰਨ ਦਾ ਫੈਸਲਾ ਕਰ ਲਿਆ। ਹੁਣ ਗੱਲ ਕਰੀਏ ਮਾਇਆਵਤੀ ਉਹਨਾਂ ਦੀ, ਔਰ ਜਦ ਮਾਇਆਵਤੀ ਉਹਨਾਂ ਦੀ ਗੱਲ ਕਰਦੇ ਹਾਂ ਤੇ ਕੰਧ ਤੇ ਬੈਠੀ ਹੋਈ ਉਹਨਾਂ ਪੋਲੀਟੀਕਲ ਪਾਰਟੀਆਂ ਦੀ ਗੱਲਾਂ ਇੰਡੀਆ ਜਾਂ ਐਨਡੀਏ, ਉਹਨਾਂ ਨੇ ਕੰਧ ਤੇ ਹੀ ਬੈਠਣ ਦਾ ਫੈਸਲਾ ਕੀਤਾ ਹੈ ਕਿ ਨਾ ਨਾ ਅਸੀਂ ਐਨਡੀਏ ਦੇ ਨਾਲ ਨਾ ਅਸੀਂ ਇੰਡੀਆ ਦੇ ਨਾਲ, ਅਸੀਂ ਤੇ ਕੰਧ ਤੇ ਚੜ੍ਹ ਕੇ ਰਹਿਣਗੇ। ਬਾਅਦ ਚੋਂ ਦੇਖੋ ਛਾਲ ਕਦੀ ਮਾਰਨ ਦੀ ਲੋੜ ਪਈ, ਹੋ ਸਕਦਾ ਪੋਸਟ ਇਲੈਕਸ਼ਨ ਦੇ ਵਿੱਚ ਉਹ ਛਾਲ ਛੂਲ ਦੀ ਮਾਰ ਸਕਿਆ, ਲੇਕਿਨ ਉਹਨਾਂ ਨੇ ਫਿਲਹਾਲ ਇਕੱਲੇ ਚੱਲਣ ਦਾ ਹੀ ਫੈਸਲਾ ਕੀਤਾ। ਹੁਣ ਗੱਲ ਪ੍ਰਧਾਨ ਮੰਤਰੀ ਦੇ ਉਸ ਦੌਰੇ ਦੀ ਵੀ ਕਰੀਏ। ਅੱਜ ਰਾਜਸਥਾਨ ਦੇ ਵਿੱਚ ਜਾ ਰਹੇ ਨੇ, ਔਰ ਉਸ ਤੋਂ ਬਾਅਦ ਗਵਾਲੀਅਰ ਯਾਨੀ ਮੱਧਿਆ ਪ੍ਰਦੇਸ਼ ਦੇ ਵਿੱਚ ਵੀ ਉਹਨਾਂ ਦੌਰਾ ਹੈ, ਔਰ ਪਿਛਲੇ ਦਿਨਾਂ ਦੇ ਵਿੱਚ ਤੇਲੰਗਾਨਾ ਤੋਂ ਲੈ ਕੇ ਮੱਧਿਆ ਪ੍ਰਦੇਸ਼ ਜਾਂ ਹੋਰ ਸੂਬਿਆਂ ਦੇ ਵਿੱਚ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਉਹਨਾਂ ਦਾ ਤੂਫਾਨੀ ਦੌਰਾ ਰਿਹਾ ਹੈ, ਤੇ ਅੱਜ ਲੱਗਦਾ ਹੈ ਕਿਉਂਕਿ ਪਿਛਲੇ ਹੀ ਵਾਰ 2000 ਜਦ ਅਸੀਂ ਪਿਛਲੇ ਅਸੈਂਬਲੀ ਚੋਣਾਂ ਦਾ ਐਲਾਨ ਦੀ ਗੱਲ ਕਰੀਏ ਤੇ ਅਕਤੂਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਹੋਈ ਸੀ। ਲੱਗਦਾ ਅੱਜ ਦੇ ਦੌਰੇ ਤੋਂ ਬਾਅਦ ਕੱਲ੍ਹ ਪਰਸੋਂ ਲੋ ਐਲਾਨ ਹੋ ਗਿਆ ਇਹਨਾਂ 5 ਸੂਬਿਆਂ ਦੇ ਵਿੱਚ ਚੋਣਾਂ ਦਾ, ਕਿਉਂਕਿ ਹਿਸਟਰੀ ਇਹ ਕਹਿੰਦੀ ਹੈ ਕਿ ਜਦ ਪ੍ਰਧਾਨ ਮੰਤਰੀ ਪੈਕੇਜ ਪੁਕੇਜ ਜੇ ਅਨਾਊਂਸ ਕਰਕੇ ਵਿਹਲੇ ਹੁੰਦੇ ਨੇ ਤਦ ਇਲੈਕਸ਼ਨ ਕਮਿਸ਼ਨ ਇਹਨਾਂ ਸੂਬਿਆਂ ਦੇ ਵਿੱਚ ਜਾਂ ਜਿਨ੍ਹਾਂ ਵੀ ਸੂਬਿਆਂ ਦੇ ਵਿੱਚ ਉਹ ਅਨਾਊਂਸ ਕਰਦਾ ਹੁੰਦਾ ਇਲੈਕਸ਼ਨ, ਤੇ ਸ਼ਨੀਵਾਰ ਤੋਂ ਪਹਿਲੇ ਇਹ ਇਲੈਕਸ਼ਨ ਅਨਾਊਂਸ ਹੋਣ ਦੀ ਸੰਭਾਵਨਾ ਹੈਗੀ ਹੈ। ਆਹ ਸਾਰੀ ਗੱਲ ਤੇ ਹੋ ਗਈ ਕੇਂਦਰ ਦੀ, ਔਰ ਕੇਂਦਰ ਦੀ ਰਾਜਨੀਤੀ ਦੀ ਗੱਲ ਕਰੀਏ ਤੇ ਮੱਧਿਆ ਪ੍ਰਦੇਸ਼ ਤੇ ਰਾਜਸਥਾਨ ਦੇ ਵਿੱਚ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਕਾਫੀ ਮਸ਼ਕਤ ਕਰਨੀ ਪੈ ਰਹੀ ਹੈ। ਰਾਜਸਥਾਨ ਦੇ ਵਿੱਚ ਤੇ ਅਸੀਂ ਕੱਲ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ, ਅਮਿਤ ਸ਼ਾਹ ਉਹਨਾਂ ਗਏ ਰਾਤੀ 12 ਵਜੇ ਤੱਕ ਮੀਟਿੰਗ ਕਰਦੇ ਰਹੇ, ਔਰ ਨਾਲ ਦੇ ਨਾਲ ਉਹਨਾਂ ਦੇ ਨਾਲ ਕੁਝ ਕੇਂਦਰੀ ਮੰਤਰੀ ਬੈਠੇ ਸੀਗੇ। ਉਹਨਾਂ ਨੂੰ ਵੀ ਇਹ ਡਰ ਲੱਗ ਰਿਹਾ ਵੀ ਸਾਡੀ ਵੱਲ ਕਿਤੇ ਅਮਿਤ ਸ਼ਾਹ ਉਹਨਾਂ ਦੀ ਅੱਖ ਆ ਗਈ ਤੇ ਸਾਨੂੰ ਵੀ ਕਹਿਤਾ ਵੀ ਤੁਸੀਂ ਵੀ ਇਲੈਕਸ਼ਨ ਲੜੋ ਰਾਜਸਥਾਨ ਦੇ ਵਿੱਚ ਤੇ ਕਿਤੇ ਮੁਸੀਬਤ ਨਾ ਹੋ ਜਾਏ। ਇੱਦਾਂ ਦਾ ਮਾਹੌਲ ਬੀਜੇਪੀ ਦੇ ਵਿੱਚ ਬਣਿਆ ਹੋਇਆ, ਕਿਉਂਕਿ ਮੱਧਿਆ ਪ੍ਰਦੇਸ਼ ਦੇ ਵਿੱਚ ਇਹ ਤਜਰਬਾ ਬੀਜੇਪੀ ਕਰਕੇ ਹਟੀ ਹੈ। ਨਰਿੰਦਰ ਤੋਮਰ ਉਹਨਾਂ ਚੰਗੇ ਭਲੇ ਖੇਤੀਬਾੜੀ ਮੰਤਰੀ ਸੀਗੇ, ਕਿਸਾਨਾਂ ਨਾਲ ਆਏ ਦਿਨ ਪੰਗੇ ਲੈਂਦੇ ਰਹਿੰਦੇ ਸੀਗੇ, ਪਰ ਉਹਨਾਂ ਨੂੰ ਵੀ ਉੱਥੇ ਇੱਕ ਛੋਟੀ ਜਿਹੀ ਅਸੈਂਬਲੀ ਕੰਸਟੀਚੁਐਂਸੀ ਦੇ ਵਿੱਚ ਲੜਨ ਵਾਸਤੇ ਭੇਜਤਾ। ਰਾਕੇਸ਼ ਸਿੰਘ ਉਹਨਾਂ ਵੀ ਇੱਦਾਂ ਹੀ ਸੋਚ ਰਹੇ ਨੇ, ਪ੍ਰਹਲਾਦ ਪਟੇਲ ਵੀ ਇੱਦਾਂ ਹੀ ਸੋਚ ਰਹੇ ਨੇ, ਔਰ 4 ਹੋਰ MP ਹੈਗੇ ਨੇ ਜਿਨ੍ਹਾਂ ਨੂੰ ਕਿਹਾ ਵੀ ਹੁਣ ਤੁਸੀਂ ਲੜੋ। ਇਹ ਤੇ ਉੱਦਾਂ ਦੀ ਗੱਲ ਹੈਗੀ ਹੈ ਕਿ ਬੰਦਾ MP ਹੋਏ ਤੇ ਉਹਨੂੰ ਕਹੇ ਵੀ ਤੁਸੀਂ ਹੁਣ ਕਾਰਪੋਰੇਸ਼ਨ ਦੇ ਚੋਣਾਂ ਲੜਨੇ ਨੇ, ਪਰ ਚਲੋ ਅਗਲੇ ਕਹਿੰਦੇ ਨਹੀਂ ਡਿਮੋਸ਼ਨ ਨਹੀਂ ਹੈਗੀ ਸਾਡੀ ਪਾਰਟੀ ਵਾਸਤੇ, ਅਸੀਂ ਕੁਝ ਵੀ ਕਰਨ ਵਾਸਤੇ ਤਿਆਰ ਬੈਠੇ ਹਾਂ। ਆਹ ਰਾਜਨੀਤੀ ਹੁਣ ਗੁਰਮਾਨ ਵਾਲੀ ਹੈ ਅਗਲੇ ਹਫ਼ਤੇ, ਕਿਉਂਕਿ ਇਲੈਕਸ਼ਨ ਅਨਾਊਂਸ ਹੋਣ ਵਾਲੇ। ਕੇਂਦਰਪ੍ਰੀਤ ਜੀ ਲਾਸਟ ਵਿੱਚ ਚੱਲਦੇ ਆ, ਤੁਸੀਂ ਖੁੱਲੇ ਬਿਲਕੁਲ ਆਜ਼ਾਦ ਹੋ, ਜੋ ਮਰਜ਼ੀ ਬੋਲ ਸਕਦੇ ਹੋ ਇਹਨਾਂ ਮਾਮਲਿਆਂ ਤੇ, ਪਰ ਆਹ ਮੇਰੀ ਜਿਹੜੀ ਇੱਕ ਬੜੀ ਤਕਲੀਫ ਜੀ ਵਧੀ ਹੋਈ ਆ ਕਿ ਦੇਸ਼ ਦੇ ਵਿੱਚ 500 ਬਲਾਕ, ਐਸੇ ਬਲਾਕ ਕਹਿੰਦੇ ਇਹਨਾਂ ਨੂੰ, ਨਿਸ਼ਾਨਦੇਹੀ ਕੀਤੀ ਗਈ ਉਹਨਾਂ ਦੀ ਕਿ ਇਹ ਮੋਸਟ ਪਛੜੇ ਹੋਏ ਨੇ, ਮੋਸਟ ਬੈਕਵਰਡ। ਸੋ ਇਹ ਸ਼ਬਦ ਦੇ ਤਹਿਤ ਮੈਂ ਦੇਖ ਰਿਹਾ ਸੀਗਾ ਕਿ 500 ਕਰੋੜ ਰੁਪਇਆ ਉਹਨਾਂ ਨੇ ਲਾਉਣਾ, ਤੇ ਵਿੱਚ ਮੇਰਾ ਬਲੌਕ ਵੀ ਆ ਗਿਆ, ਡੇਰਾ ਬਾਬਾ ਨਾਨਕ। ਮੈਂ ਦੇਖਿਆ ਮੇਰੇ ਸ਼ਰੀਕ ਜਿਹੜੇ ਉਹ ਸਾਡੇ ਨਾਲ ਵਧੀਆ, ਉਹ ਵੀ ਨਹੀਂ ਵਧੀਆ, ਕਲਾਨੌਰ ਵਾਲੇ ਵੀ ਫਸੇ। ਸੋ ਸੁਖਜਿੰਦਰ ਸਿੰਘ ਰੰਧਾਵਾ ਪਿਛਲੇ 2 ਕੁ ਵਾਰੀ ਦੇ ਤਾਂ ਉਹੀ ਨੇ, ਕੁਝ ਰੌਲੇ ਰੱਪੇ ਤਾਂ ਇੰਨੇ ਸੀਗੇ, ਕੋਈ ਕੰਮ ਕਾਜ ਹੀ ਕਰ ਲੈਂਦੇ। ਉਹ ਤੋਂ ਪਹਿਲਾਂ ਸੁੱਚਾ ਸਿੰਘ ਲੰਗਾ ਪੁਰਾਣੀ ਸਰਕਾਰ ਦੇ ਵਿੱਚ ਉਸ ਹਲਕੇ ਦੇ ਇੰਚਾਰਜ ਸੀਗੇ, ਉਸ ਤੋਂ ਪਹਿਲਾਂ ਨਿਰਮਲ ਸਿੰਘ ਕਾਲੋਂ ਵੀ ਰਹਿੰਦੇ ਰਹੇ ਤੇ ਰੰਧਾਵਾ ਸਾਹਿਬ ਦੇ ਫਾਦਰ ਸਾਹਿਬ ਵੀ ਰਹਿੰਦੇ ਰਹੇ। ਸੋ ਇਹ ਪਛੜਿਆ ਹਲਕਾ ਅਜੇ ਵੀ ਮੈਨੂੰ ਸਮਝ ਹੀ ਨਹੀਂ ਆ ਰਹੀ ਵੀ ਮੈਂ ਹੁਣ ਇਹ ਤਸ਼ਬੀਹ ਕੀ ਦਿਆਂ
ਹੁਣ ਪਛੜੇਪਣ ਦਾ ਟੈਗ ਲੈ ਕੇ ਤੁਹਾਡੇ ਨਾਲ ਮੈਂ ਗੱਲ ਕਰਦਾ ਚੰਗਾ ਵੀ ਨਹੀਂ ਲੱਗਦਾ। ਬਾਕੀ ਤੁਸੀਂ ਆਪਣਾ ਦੁੱਖ ਦੱਸ ਦਿਓ ਜੇ ਕੋਈ ਹੈਗਾ ਤਾਂ। ਰੰਧਾਵਾ ਸਾਹਿਬ, ਦੋ ਚੀਜ਼ਾਂ ਤੁਸੀਂ ਦੇਖੋ, ਮੇਰਾ ਜਿਹੜਾ ਤੁਸੀਂ ਨਾਮ ਲਿੱਤੇ ਹੈ ਜਿੰਨਾ ਬਲੌਗਸ ਦੇ ਜਾਂ ਅੱਜ ਅਖਬਾਰ ਛਪੇ ਹੈ ਤੇ ਉਹਨਾਂ ਦੇ ਵਿੱਚ ਇੱਕ ਧੂਰੀ ਵੀ ਹੈਗਾ। ਤਾਂ ਦੇਖੋ, ਧੂਰੀ ਤੇ ਡੇਰਾ ਬਾਬਾ ਨਾਨਕ ਜੀ ਦੋ ਚੀਜ਼ਾਂ ਦਾ ਬਹੁਤ ਵੱਡਾ ਅੰਤਰ ਹੈ। ਉਹ ਇਹ ਕਿ ਧੂਰੀ ਨੂੰ ਤਾਂ ਪਹਿਲੀ ਵਾਰ ਕੋਈ ਮੁੱਖ ਮੰਤਰੀ ਮਿਲਿਆ, ਉਸ ਤੋਂ ਪਹਿਲਾਂ ਤਾਂ ਕੋਈ ਮੰਤਰੀ ਵੀ ਨਹੀਂ ਬਣਿਆ ਸਾਡਾ, ਬਹੁਤ ਲੰਬੇ ਟਾਈਮ ਹੀ ਹੋ ਗਏ ਸਾਨੂੰ ਤਾਂ ਕੋਈ ਮੰਤਰੀ ਵੀ ਨਹੀਂ ਮਿਲਿਆ ਇੱਥੋਂ, ਤੇ ਇਸ ਕਰਕੇ ਧੂਰੀ ਦਾ ਦਰਦ ਤਾਂ ਸਮਝ ਚ ਆਉਂਦਾ ਹੈ ਵੀ ਕੋਈ ਹੈ ਹੀ ਨਹੀਂ। ਤੁਸੀਂ ਸਾਡਾ ਤੁਸੀਂ ਸਾਡਾ ਕਿਉਂ ਕਹਿ ਰਹੇ ਹੋ? ਤੁਹਾਡਾ ਧੂਰੀ ਨਾਲ ਕੋਲ ਨਾਤਾ ਹੈਗਾ ਦੱਸ ਦਿਓ ਪਹਿਲਾਂ। ਮੇਰਾ ਆਪਣਾ ਸ਼ਹਿਰ ਹੈ, ਮੈਂ ਉੱਥੇ ਦਾ ਜੰਮਪਲ ਹਾਂ, ਪੜ੍ਹਿਆ ਲਿਖਿਆ ਉੱਥੋਂ ਹਾਂ, ਤਾਂ ਮੇਰਾ ਤਾਂ ਆਪਣਾ ਸ਼ਹਿਰ ਹੈ ਜੱਦੀ, ਤੇ ਮੈਂ ਤਾਂ ਉੱਥੇ ਕਦੇ ਤੁਸੀਂ ਕਹਿੰਦੇ ਬਠਿੰਡੇ ਦਾ ਹੈਗਾ? ਨਹੀਂ, ਬਠਿੰਡੇ ਤਾਂ ਬਠਿੰਡੇ ਮੇਰੇ ਨਾਨਕੇ ਨਹੀਂ, ਇੱਥੇ ਮੇਰੇ ਇਹ ਸ਼ਹਿਰ ਹੈ ਮੇਰਾ ਆਪਣਾ। ਤੁਹਾਡੇ ਸ਼ਹਿਰ ਨੂੰ ਤਾਂ ਮੁੱਖ ਮੰਤਰੀ ਡਿਪਟੀ ਚੀਫ ਮਿਨਿਸਟਰ ਵੀ ਮਿਲਿਆ, ਮੰਤਰੀ ਵੀ ਮਿਲਿਆ, ਸਪੀਕਰ ਵੀ ਮਿਲਿਆ, ਸਾਰਾ ਹੀ ਕੁਛ ਮਿਲਿਆ, ਠੀਕ ਹੈ। ਉਸ ਤੋਂ ਬਾਵਜੂਦ ਵੀ ਜੇ ਡੇਰਾ ਬਾਬਾ ਨਾਨਕ ਮਤਲਬ ਕਿ ਪਿਛੜੇ ਹੋਏ ਬਲਾਕਾਂ ਦੇ ਵਿੱਚ ਹੈ, ਤਾਂ ਮੈਨੂੰ ਲੱਗਦਾ ਕਿ ਜਿਹੜੇ ਤੁਸੀਂ ਬੰਦੇ ਫਿਰ ਚੁਣੇ ਨੇ, ਇਹ ਤਾਂ ਬਹੁਤ ਗਲਤ ਚੈਨ ਕਰ ਲਿਆ ਤੁਸੀਂ, ਬੰਦੇ ਠੀਕ ਚੁਣੋ ਉੱਥੋਂ। ਤੇ ਦੂਸਰੀ ਗੱਲ ਜਿਹੜੀ ਇੰਪੋਰਟੈਂਟ ਇਹਦੇ ਵਿੱਚ ਇੱਕ ਹੋਰ ਹੈ, ਡੇਰਾ ਬਾਬਾ ਨਾਨਕ ਦੇ ਉੱਤੇ ਮੈਨੂੰ ਇਸ ਕਰਕੇ ਯਾਦ ਰਹੇ ਕਿ ਡੇਰਾ ਬਾਬਾ ਨਾਨਕ ਬਾਰਡਰ ਏਰੀਆ ਦੇ ਉੱਤੇ ਹੈ। ਬਾਰਡਰ ਏਰੀਆ ਡਿਵੈਲਪਮੈਂਟ ਫੰਡ ਗਵਰਨਮੈਂਟ ਆਫ ਇੰਡੀਆ ਦਾ ਇੱਕ ਬਹੁਤ ਵੱਡਾ ਜਿਹਨੂੰ ਫਲੈਗਸ਼ਿਪ ਪ੍ਰੋਗਰਾਮ ਕਹਿੰਦੇ ਆ, ਉਹ ਵੀ ਹੈ। ਤੇ ਉੱਥੋਂ ਜਿੰਨੇ ਵੀ ਬਾਰਡਰ ਡਿਸਟ੍ਰਿਕਟਸ ਨੇ, ਸਾਰੀਆਂ ਸਟੇਟਾਂ ਦੇ ਬਾਰਡਰ ਡਿਸਟ੍ਰਿਕਟਸ ਨੂੰ ਪੈਸਾ ਮਿਲਦਾ ਅਲੱਗ ਤੋਂ, ਮਤਲਬ ਜਿਹੜਾ ਕਿ ਬਾਕੀ ਦੇ ਫੰਡਾਂ ਨਾਲੋਂ ਅਲੱਗ ਹੈ। ਉਹ ਸਿਰਫ ਇਹਨਾਂ ਡਿਸਟ੍ਰਿਕਟਾਂ ਯਾਰ ਇਹਨਾਂ ਬਲਾਕਾਂ ਦੇ ਵਿੱਚ ਹੀ ਮਿਲਣਾ ਹੈ। ਡਿਸਟ੍ਰਿਕਟ ਤਾਂ ਬਹੁਤ ਵੱਡਾ ਹੋ ਸਕਦਾ, ਜਿਵੇਂ ਅੰਮ੍ਰਿਤਸਰ ਡਿਸਟ੍ਰਿਕਟ ਵੀ ਬਹੁਤ ਵੱਡਾ ਹੋ ਸਕਦਾ, ਪਰ ਜਿਹੜਾ ਏਰੀਆ ਬਾਰਡਰ ਦੇ ਨਾਲ ਨਾਲ ਲੱਗਦਾ, ਉਸ ਜਿਹੜੇ ਬਲਾਕ ਆਉਂਦੇ ਆ ਉਹਨਾਂ ਦੇ ਵਿੱਚ ਇੱਕ ਸਪੈਸ਼ਲ ਫੰਡ ਵੀ ਮਿਲਦਾ। ਮੈਨੂੰ ਸਮਝ ਨਹੀਂ ਆ ਰਹੀ ਕਿ ਇੰਨਾ ਕੁਛ ਹੋਣ ਦੇ ਬਾਵਜੂਦ, ਡੇਰਾ ਬਾਬਾ ਨਾਨਕ ਦੀ ਮੈਂ ਗੱਲ ਇਸ ਕਰਕੇ ਹੀ ਕਰ ਰਿਹਾ ਕਿ ਇੰਨੇ ਤੁਹਾਡੇ ਕੋਲ ਮਿਨਿਸਟਰ ਰਹੇ ਹੈ, ਇੰਨੇ ਸਪੀਕਰ ਰਹੇ ਹੈ, ਕੀ ਨਾਮ ਹੈ ਡਿਪਟੀ ਮਿਨਿਸਟਰ ਚੀਫ ਮਿਨਿਸਟਰ ਵੀ ਰਹੇ ਨੇ, ਔਰ ਬਾਰਡਰ ਏਰੀਆ ਡਿਵੈਲਪਮੈਂਟ ਫੰਡ ਵੀ ਤੁਹਾਨੂੰ ਮਿਲਦਾ ਰਿਹਾ, ਫਿਰ ਵੀ ਇਹ ਪਿਛੜਿਆ ਹੈ, ਤਾਂ ਇਹਦੇ ਮਤਲਬ ਵੀ ਉੱਥੇ ਤਾਂ ਕੰਮ ਹੋ ਹੀ ਨਹੀਂ ਰਿਹਾ ਬਿਲਕੁਲ। ਤੇ ਇਸ ਤੁਸੀਂ ਤਾਂ ਲੰਬਾ ਬਹੁਤ ਆਰਾਮ ਨਾਲ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੂੰ ਦੇ ਸਕਦੇ ਹੋ। ਮੈਂ ਇੱਕ ਚੀਜ਼ ਇਹਦੇ ਚ ਸ਼ਾਮਿਲ ਕਰਨੀ, ਚਲੋ ਸਮਾਂ ਤਾਂ ਲੱਗ ਰਿਹਾ, ਇੱਕ ਵਾਰੀ ਤੁਹਾਨੂੰ ਯਾਦ ਹੋਣਾ ਕਿ ਬਟਾਲੇ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਉਦੋਂ ਕੈਪਟਨ ਅਮਰਿੰਦਰ ਸਿੰਘ ਦੇ ਕਾਫੀ ਨੇੜੇ ਆ ਗਏ ਸੀਗੇ, ਤ੍ਰਿਪਤ ਰਜਿੰਦਰ ਬਾਜਵਾ ਬਹੁਤ ਹੀ ਕੈਪਟਨ ਅਮਰਿੰਦਰ ਸਿੰਘ ਦੇ ਨੇੜੇ ਸੀ, ਇੱਕ ਕੈਬਨਿਟ ਦੀ ਮੀਟਿੰਗ ਬਟਾਲੇ ਚ ਰੱਖੀ ਗਈ ਸੀ ਜੇ ਤੁਹਾਨੂੰ ਯਾਦ ਹੋਵੇ, ਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਤਾਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਸੀ ਕਿ ਬਟਾਲਾ ਜ਼ਿਲ੍ਹਾ ਐਲਾਨਿਆ ਜਾਊਗਾ। ਚਲੋ ਅਸੀਂ ਵੀ ਰੋਜ਼ ਗੱਲ ਕਰ ਰਹੇ ਸੀ ਕਿ ਬਟਾਲਾ ਨਹੀਂ ਬਣ ਰਿਹਾ, ਔਰ ਸਾਡਾ ਅਸੀਂ ਜ਼ੋਰ ਲਾਇਆ ਹੋਇਆ ਸੀ ਕਿ ਡੇਰਾ ਬਾਬਾ ਨਾਨਕ ਗੁਰੂ ਨਾਨਕ ਸਾਹਿਬ ਦੀ ਧਰਤੀ ਆ, ਚੱਪੇ ਚੱਪੇ ਤੇ ਬਾਬੇ ਦੀ ਪੈੜ ਚਾਲ ਆ, ਜੇ ਕੰਨ ਲਾ ਕੇ ਸੁਣੋ ਤੁਹਾਡਾ ਨੀਰ ਵਗਣ ਲੱਗ ਪੈਂਦਾ ਅੱਖਾਂ ਚੋਂ, ਰਾਵੀ ਦੇ ਨਾਲ ਨਾਲ ਉੱਥੇ ਪਾਣੀਆਂ ਦੀ ਗੂੰਜ ਵੀ ਆਉਂਦੀ ਹੈ ਤੇ ਗੁਰੂ ਨਾਨਕ ਸਾਹਿਬ ਦੀ ਪੈੜ ਚਾਲ ਵੀ ਫੀਲ ਹੁੰਦੀ ਹੈ ਜੇ ਤੁਸੀਂ ਦਿਲ ਨਾਲ ਜਾਓਗੇ। ਮੈਂ ਸਾਰਿਆਂ ਨੂੰ ਸੱਦਾ ਦੇ ਰਿਹਾ, ਮੈਂ ਬਹੁਤ ਘੱਟ ਜਾਂਦਾ ਪਰ ਜਦੋਂ ਮੈਂ ਉੱਥੇ ਇਸ ਤਰ੍ਹਾਂ ਦੀ ਫੀਲ ਜ਼ਰੂਰ ਮਹਿਸੂਸ ਕੀਤੀ ਹੈ ਲਗਾਤਾਰ। ਸੋ ਮੈਂ ਕਿਹਾ ਸੀ ਕਿ ਬਾਬੇ ਨਾਨਕ ਦੇ ਇਸ ਏਰੀਏ ਨੂੰ ਪਾਕਿਸਤਾਨ ਦੇ ਨਾਲ ਲੱਗਦੇ ਜ਼ਿਲ੍ਹਾ ਬਣਾਈਏ, ਔਰ ਉਦੋਂ ਮੈਂ ਜੇ ਗਲਤ ਨਹੀਂ ਹੈ ਇੱਕ ਵਾਰੀ ਪੁਰਾਣੇ ਕਾਗਜ਼ ਚੈੱਕ ਕਰ ਲੈਣ, ਚੀਫ ਸੈਕਟਰੀ ਸਾਹਿਬ ਵੀ ਦੇਖ ਲੈਣ, ਇੱਕ ਪ੍ਰਪੋਜ਼ਲ ਕੇਂਦਰ ਨੂੰ ਭੇਜਤਾ ਸੀ ਉਹਨੂੰ ਡੇਰਾ ਬਾਬਾ ਨਾਨਕ ਨੂੰ ਸਮਾਰਟ ਸਿਟੀ ਚ ਲਿਆਉਣ ਲਈ ਮੰਨ ਗਏ ਸੀ, ਪਰ ਇਹ ਪੋਲੀਟੀਸ਼ੀਅਨ ਇੰਨੇ ਕੁ ਜ਼ਿਆਦਾ ਸੰਕੀਰਨ ਸੋਚ ਵਾਲੇ ਹੁੰਦੇ ਸਾਰੇ ਦੇ ਸਾਰੇ ਹੀ, ਸੋ ਇਹ ਬੜੀ ਖੇਤਰੀ ਰਾਜਨੀਤੀ ਕਰਦੇ ਆ। ਹਾਲਾਂਕਿ ਉੱਥੇ ਹੁਣ ਬਹੁਤ ਖੂਬਸੂਰਤ ਟਰਮੀਨਲ ਬਣਿਆ, ਉੱਥੇ ਕਾਫੀ ਪੈਸਾ ਲੱਗਿਆ, ਪਹਿਲਾਂ ਇੰਝ ਲੱਗਦਾ ਸੀ ਕਿ ਬਹੁਤ ਵੱਡੀਆਂ ਕੰਪਨੀਆਂ ਆਉਣਗੀਆਂ, ਹੋਟਲ ਖੁੱਲ ਜਾਣਗੇ, NRIs ਦਾ ਕਾਫਲਾ ਰਹੂਗਾ, ਪਰ ਪਾਕਿਸਤਾਨ ਨਾਲ ਸੰਬੰਧ ਅੱਛੇ ਨਾ ਹੋਣ ਕਰਕੇ ਉਹ ਵੀ ਬਹੁਤ ਰੌਣਕ ਨਹੀਂ ਲੱਗ ਸਕੀ, ਪਰ ਇੱਕ ਦਿਨ ਜ਼ਰੂਰ ਆਊਗਾ। ਡੇਰਾ ਬਾਬਾ ਨਾਨਕ ਗੁਰੂ ਨਾਨਕ ਸਾਹਿਬ ਦੀ ਧਰਤੀ ਬਹੁਤ ਵੱਡੇ ਪੱਧਰ ਤੇ ਵਿਕਸਿਤ ਹੋਊਗੀ, ਸ਼ਾਇਦ ਅਸੀਂ ਉਦੋਂ ਤੱਕ ਨਹੀਂ ਹੋਵਾਂਗੇ। ਹੁਣ ਗੱਲ ਤੁਸੀਂ ਅੱਗੇ ਤੋਰ। ਤੇ ਦੂਜੀ ਗੱਲ ਮੈਂ ਇਹ ਕਹਿ ਰਿਹਾ ਸੀਗਾ ਕਿ ਦੇਖੋ, ਧੂਰੀ ਤਾਂ ਮੈਨੂੰ ਨਹੀਂ ਸਮਝ ਆ ਰਿਹਾ ਵੀ ਧੂਰੀ ਨੂੰ ਪਛੜੇ ਹੋਏ ਬਲਾਕਾਂ 'ਚ ਕਿਵੇਂ ਪਾਇਆ ਹੋਇਆ, ਕਿ ਜਿਹੜੇ ਮੈਂ 5 ਪ੍ਰੋਗਰਾਮ ਦੇਖ ਰਿਹਾ ਸੀ, ਹੈਲਥ ਦਾ, ਔਰ ਐਜੂਕੇਸ਼ਨ, ਐਗਰੀਕਲਚਰ, ਡਰਿੰਕਿੰਗ ਵਾਟਰ, ਸੈਨੀਟੇਸ਼ਨ, ਇਹ ਸਾਰੇ ਦੇ ਸਾਰੇ ਅਗਰ ਤੁਸੀਂ ਜੇਕਰ ਧੂਰੀ 'ਚ ਤੁਸੀਂ ਕਦੇ ਗਏ ਹੋ ਤਾਂ ਤੁਸੀਂ ਦੇਖੋ ਕਿ ਇਹ ਸਾਰੇ ਤਕਰੀਬਨ ਉੱਥੇ ਬਹੁਤ ਅੱਛੀ ਮਤਲਬ ਸਥਿਤੀ 'ਚ ਨੇ। ਮਤਲਬ ਇਹ ਨਹੀਂ ਹੈ ਕਿ ਕੋਈ, ਕਿਉਂਕਿ
ਕਿਸੇ ਟਾਈਮ ਸੰਗਰੂਰ ਜ਼ਿਲ੍ਹੇ ਦਾ ਪੂਰੇ ਜ਼ਿਲ੍ਹੇ ਦਾ ਪਾਣੀ ਸਭ ਤੋਂ ਜ਼ਿਆਦਾ ਅੱਛਾ ਪਾਣੀ ਹੁੰਦਾ ਸੀ, ਪਰ ਕਿਉਂਕਿ ਹੁਣ ਅਸੀਂ ਇੱਕ ਤਾਂ ਓਵਰ ਐਕਸਪਲੋਇਟੇਸ਼ਨ ਦੇ ਉੱਤੇ ਗਏ ਹੋਏ ਹਾਂ, ਮੈਨੂੰ ਲੱਗਦਾ ਕਿ ਇੱਕ ਤਾਂ ਕਾਰਨ ਇਹ ਹੋ ਸਕਦਾ ਹੈ ਕਿ ਧੂਰੀ ਉਹਨਾਂ ਬਲਾਕਾਂ ਦੇ ਵਿੱਚ ਹੀ ਆ ਗਿਆ ਹੋਵੇ ਜਿੱਥੇ ਪਾਣੀ ਦਾ ਪੱਧਰ ਜਿਹੜਾ ਬਹੁਤ ਥੱਲੇ ਚਲਾ ਗਿਆ, ਇਸ ਕਰਕੇ ਮਤਲਬ ਹੁਣ ਉਹਨੂੰ ਤੁਸੀਂ ਪਿਛੜੇ ਹੋਏ ਬਲਾਕਾਂ 'ਚ ਲੈ ਰਹੇ ਹੋ। ਦੂਜੀ ਗੱਲ ਇਹ ਕਿ ਹੁਣ ਦੇਖੋ ਹੁਣ ਉਹ ਚੀਫ ਮਿਨਿਸਟਰ ਦਾ ਹਲਕਾ, ਚੀਫ ਮਿਨਿਸਟਰ ਦਾ ਹਲਕਾ ਬਾਦਲ ਵੀ ਰਿਹਾ ਹੈ, ਬਾਦਲ ਪਿੰਡ ਜੇ, ਲੇਕਿਨ ਬਾਦਲ ਹਲਕਾ ਲੰਬੀ ਹਲਕਾ ਵੀ ਤੁਸੀਂ ਦੇਖੋ ਤਾਂ ਸਭ ਤੋਂ ਜ਼ਿਆਦਾ ਅਗਰ ਕੰਮ ਹੋਇਆ ਤਾਂ ਉਹ ਲੰਬੀ ਹਲਕੇ ਦੇ ਵਿੱਚ ਹੋਇਆ ਹੋਇਆ। 8-8 ਇੰਚ ਦੀਆਂ ਮਤਲਬ ਰੋਡਸ, ਇਹੋ ਜਿਹੀਆਂ ਸੀਮੈਂਟਡ ਰੋਡਸ ਜਾ ਰਹੀਆਂ ਨੇ, ਜੇ ਤੁਸੀਂ ਦੇਖੋਗੇ ਤਾਂ ਤੁਹਾਨੂੰ ਤੁਹਾਡੀ ਰੂਹ ਖੁਸ਼ ਹੋ ਜਾਏਗੀ। ਬੇਸ਼ੱਕ ਠੀਕ ਹੈ ਕਿ ਉਹ ਬਾਕੀ ਦੇ ਜਿਹੜੇ ਆਲੇ ਦੁਆਲੇ ਦੇ ਜਿਹੜੇ ਹੋਰ ਬਲਾਕ ਹੁੰਦੇ ਆ ਉਹਨਾਂ ਦੀ ਕੀਮਤ ਤੇ ਇਕੱਲੇ ਇੱਕ ਬਲਾਕ ਨੂੰ ਤੁਸੀਂ ਬਹੁਤ ਜ਼ਿਆਦਾ ਤਰਜੀਹ ਦੇ ਕੇ ਉੱਪਰ ਕੀਤਾ, ਕਿਉਂਕਿ ਚੀਫ ਮਿਨਿਸਟਰ ਨੇ ਦੇਖੋ ਦੋਨੋਂ ਚੀਜ਼ਾਂ ਆਉਂਦੀਆਂ ਰੰਧਾਵਾ ਸਾਹਿਬ, ਜਦੋਂ ਹੁਣ ਆਪਾਂ ਇਹ ਗੱਲ ਕਰ ਰਹੇ ਹਾਂ ਵੀ ਇੱਥੇ ਸੁਖਜਿੰਦਰ ਰੰਧਾਵਾ ਵੀ ਰਹੇ ਨੇ, ਨਿਰਮਲ ਕਾਲੋ ਵੀ ਰਹੇ ਨੇ, ਸੁੱਚਾ ਸਿੰਘ ਲੰਗਾਹ ਵੀ ਰਹੇ ਨੇ, ਤਾਂ ਵੀ ਉਹਨਾਂ ਨੇ ਕੁਛ ਨਹੀਂ ਕੀਤਾ। ਜੇ ਇੱਧਰ ਬਾਦਲ ਸਾਹਿਬ ਨੇ ਕੀਤਾ ਤਾਂ ਆਪਾਂ ਕਹਿ ਦਿੰਦੇ ਵੀ ਯਾਰ ਵੀ ਸਾਰਾ ਪੈਸਾ ਹੀ ਇੱਧਰ ਲਗਾਤਾ। ਸੋ ਦੋਨੋਂ ਪਾਸੇ ਗੱਲ ਕਰਨ ਨੂੰ ਹੋ ਜਾਂਦੀ ਹੈ, ਪਰ ਮੈਂ ਕਹਿੰਦਾ ਸੀ ਨਹੀਂ ਨਹੀਂ ਇੰਦਰਪ੍ਰੀਤ ਜੀ, ਗੱਲ ਕਰਨ ਨੂੰ ਦੋਵੇਂ ਪਾਸੇ ਨਹੀਂ, 500 ਬਲਾਕਸ ਦੇ ਵਿੱਚੋਂ ਪੰਜਾਬ ਦੇ 10 ਆਏ ਨੇ, 10 ਚੋਂ 3 ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਸੋ ਇਹ ਬੈਕਵਰਡ ਨੇ, ਘੱਟੋ ਘੱਟ ਇਹ ਬੈਕਵਰਡ ਦੀ ਸ਼੍ਰੇਣੀ 'ਚ ਨਹੀਂ ਸੀ ਆਉਣੇ ਚਾਹੀਦੇ। ਅਸੀਂ ਨਹੀਂ ਕਹਿ ਰਹੇ ਵੀ ਕਿਸੇ ਨੂੰ ਤੁਸੀਂ ਸਾਰੀ ਗ੍ਰਾਂਟ ਜਿਹੜੀ ਆ ਬਾਕੀ ਸਾਰਿਆਂ ਦੀ ਇੱਕ ਜਗ੍ਹਾ ਡਾਈਵਰਟ ਕਰ ਦਿਓ, ਸਾਰੀਆਂ ਸਕੀਮਾਂ ਉੱਥੇ ਹੀ ਲੈ ਜਾਓ, ਬਠਿੰਡੇ ਕੋਲ ਹੀ ਤੁਸੀਂ, ਤੁਹਾਨੂੰ ਹਰ ਹੋਸਪਿਟਲ ਵੀ ਚਾਹੀਦਾ, ਸੈਂਟਰ ਦੀ ਹਰ ਵੱਡੀ ਜਿਹੜੀ ਸਕੀਮ ਤੁਸੀਂ ਬਠਿੰਡੇ 'ਚ ਲੈ ਜਾਓ। ਅਸੀਂ ਨਹੀਂ ਕਹਿੰਦੇ, ਮੈਂ ਤਾਂ ਇਹ ਕਹਿ ਰਿਹਾ ਕਿ ਬੈਕਵਰਡ ਕਿਉਂ ਨੇ ਇਹਨਾਂ ਦੇ ਜਿਹੜੇ ਬੜੇ ਵੱਡੇ ਬੰਦੇ ਨੇ, ਆਪਣੇ ਤਾਂ ਇਹਨਾਂ ਦੇ ਚੰਗੇ ਮਹੱਲ ਬਣੇ ਹੋਏ ਸਾਰਿਆਂ ਦੇ, ਇੱਕ ਤੋਂ ਵੱਧ ਬਣੇ ਆ, ਚੰਡੀਗੜ੍ਹ 'ਚ ਵੀ ਰਹਿਸ਼ਾਂ ਨੇ, ਘਰਾਂ ਇੱਥੇ ਵੀ ਨਾਲਲੇ ਸ਼ਹਿਰਾਂ 'ਚ ਵੀ ਨੇ, ਇਹਨਾਂ ਕੋਲ ਗੱਡੀਆਂ ਵੀ ਵੱਡੀਆਂ ਨੇ, ਪਰ ਉਹ ਏਰੀਆ ਬੈਕਵਰਡ ਕਿਉਂ ਆ, ਇਹ ਕਿਉਂ ਨਹੀਂ ਕੱਢ ਸਕੇ ਜੀ? ਮੈਂ ਰੰਧਾਵਾ ਸਾਹਿਬ ਇਹੀ ਕਹਿ ਰਿਹਾ ਵੀ ਧੂਰੀ ਨੂੰ ਕਿਉਂ ਬੈਕਵਰਡ ਕੀਤਾ ਹੋਇਆ, ਮੈਂ ਇਹ ਨਹੀਂ ਸਮਝ ਆ ਰਿਹਾ। ਦੇਖੋ ਜੇ ਅਸੀਂ ਪੂਰੇ ਪੰਜਾਬ ਦੇ ਸਭ ਤੋਂ ਵੱਡੇ ਜੰਕਸ਼ਨਾਂ 'ਚੋਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਜੰਕਸ਼ਨ ਧੂਰੀ ਹੈ। ਅਸੀਂ ਉੱਥੇ ਵੀ ਇਹ ਨਹੀਂ ਗੱਲ, ਉਸ ਪੱਖੋਂ ਵੀ ਇਹ ਯਾਨੀ ਕਿ ਤੁਹਾਨੂੰ ਆਵਾਜਾਈ ਦਾ ਸਾਧਨ ਦੀ ਕੋਈ ਦਿੱਕਤ ਨਹੀਂ ਹੈ ਉੱਥੇ, ਠੀਕ ਹੈ। ਸਟੇਟ ਹਾਈਵੇ ਲੁਧਿਆਣਾ ਤੋਂ ਹਰਿਆਣੇ ਵਾਲੇ ਪਾਸੇ ਜਾਂਦਾ ਹੈ, ਉਹ ਵੀ ਉੱਥੇ ਹੈ, ਉਸਦੇ ਉੱਪਰ ਬਸਿਆ ਹੋਇਆ ਧੂਰੀ, ਪਰ ਹਜੇ ਵੀ ਉਹਨੂੰ ਪਿਛੜਾ ਹੋਇਆ, ਗਰਦਾਨਿਆ ਹੋਇਆ ਨੀਤੀ ਆਯੋਗ ਦੇ, ਕੀ ਮਤਲਬ ਮੈਂ ਸਮਝ ਨਹੀਂ ਪਾਇਆ ਵੀ ਉਹਨਾਂ ਦੇ ਪੈਰਾਮੀਟਰਸ ਕੀ ਨੇ ਉਹਨਾਂ ਨੂੰ ਪਿਛੜੇ ਹਲਕੇ ਜਾਂ ਬਲਾਕ ਦੇਣ ਦਾ। ਠੀਕ ਹੈ ਨਿਹਾਲ ਸਿੰਘ ਵਾਲਾ ਹੈ ਜਾਂ ਕੁਛ ਹੋਰ ਨੇ, ਉਹਨਾਂ ਦੇ ਬਾਰੇ ਤਾਂ ਮੈਨੂੰ ਸਮਝ ਆਉਂਦੀ ਹੈ ਕਿ ਹਾਂ ਵਾਕਈ ਉਹ ਪਿਛੜੇ ਹੋਏ ਨੇ, ਪਰ ਧੂਰੀ ਵਰਗੇ ਨੂੰ ਕਿਉਂ ਦਿੱਤਾ ਹੋਇਆ ਇਹ ਮੇਰੀ ਹਜੇ ਸਮਝ 'ਚ ਨਹੀਂ ਆ ਰਿਹਾ। ਬਾਕੀ ਜਿਹੜੀ ਤੁਸੀਂ ਮੈਂ ਜਿਹੜੀ ਤੁਹਾਡੀ ਗੱਲ ਠੀਕ ਹੈ ਕਿ ਜਿਹੜੀਆਂ ਚੀਜ਼ਾਂ 'ਚ ਸਾਨੂੰ ਪੈਸਾ ਮਿਲਦਾ ਹੈ ਐਟਲੀਸਟ ਅਸੀਂ ਉਹ ਚੀਜ਼ਾਂ ਦੇ ਉੱਤੇ ਤਾਂ ਪੈਸਾ ਪੂਰਾ ਖਰਚ ਕਰ ਲਈਏ। ਮੈਂ ਬਹੁਤ ਉਹਦੇ ਨਾਲ ਕਰਦਾ, ਮੈਂ ਬਹੁਤ ਵਾਰੀ ਇਹਨਾਂ 'ਚ ਰਿਹਾ ਕਿ ਯਾਰ ਮੈਂਬਰ ਪਾਰਲੀਮੈਂਟ ਆਪਣੇ ਪੈਸੇ ਕਿੱਥੇ ਖਰਚ ਕਰਦੇ ਆ? ਤੁਸੀਂ ਮੈਂਬਰ ਪਾਰਲੀਮੈਂਟ ਨੂੰ ਉਹਨਾਂ ਦੇ ਖਰਚੇ ਕਰਕੇ ਦੇਖ ਲਓ, ਸਿਵਾਏ ਉਹ ਨਲੀਆਂ ਤੇ ਗਲੀਆਂ ਇਹ ਦੋ ਚੀਜ਼ਾਂ ਦੇ ਉੱਤੇ ਤੀਸਰੀ ਚੀਜ਼ ਕੋਈ ਬਣਾਉਂਦੇ ਹੀ ਨਹੀਂ ਹੈ। ਕਿ ਇਹਨਾਂ ਨਾਲ ਸਾਡਾ ਜਿਹੜਾ ਪਿਛੜਾਪਣ ਦੂਰ ਹੋਣਾ, ਸਾਡਾ ਪਿਛੜਾਪਣ ਸਾਡੀ ਐਜੂਕੇਸ਼ਨ ਨੇ ਦੂਰ ਕਰਨਾ, ਸਾਡੇ ਹੈਲਥ ਸਿਸਟਮ ਨੇ ਦੂਰ ਕਰਨਾ, ਸਾਡੀ ਐਗਰੀਕਲਚਰ ਨੇ ਦੂਰ ਕਰਨਾ, ਸਾਡੇ ਕੋਲ ਤਾਂ ਇਹ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਪਰ ਅਸੀਂ ਇਹਨਾਂ ਦੇ ਉੱਤੇ ਤਾਂ ਕਦੀ ਖਰਚ ਹੀ ਨਹੀਂ ਕੀਤਾ। ਜੇ ਡੇਰਾ ਬਾਬਾ ਨਾਨਕ ਬਿਲਕੁਲ ਠੀਕ ਹੈ ਬਾਰਡਰ 'ਤੇ ਆ, ਮੈਂ ਨਹੀਂ ਮੰਨੂੰਗਾ ਕਿ ਉੱਥੇ ਬਹੁਤ ਵੱਡੀ ਇੰਡਸਟਰੀ ਆ ਸਕਦੀ ਹੈ, ਕਿਉਂਕਿ ਇੰਡਸਟਰੀਲਿਸਟ ਜਿਹੜਾ ਹੈਗਾ ਉਹ ਇਹ ਕੋਸ਼ਿਸ਼ ਕਰਦਾ ਹੈ ਕਿ ਯਾਰ ਮੈਂ ਉੱਥੇ ਪੈਸਾ ਖਰਚ ਕਰਾਂ ਜਿੱਥੇ ਮੇਰੀ ਸੇਫ ਹੋਵੇ। ਬਾਰਡਰ ਏਰੀਆਜ਼ 'ਚ ਉਹ ਘੱਟ ਹੀ ਜਾ ਕੇ ਖੁਸ਼ ਹੁੰਦੇ ਆ, ਪਰ ਫਿਰ ਵੀ ਹੋਰ ਚੀਜ਼ਾਂ ਵੀ ਤਾਂ ਇਕੱਲਾ ਇੰਡਸਟਰੀ ਤਾਂ ਨਹੀਂ ਹੁੰਦੀ, ਹੋਰ ਸਰਵਿਸ ਸੈਕਟਰ ਬਹੁਤ ਹੋ ਸਕਦਾ ਸੀ ਜਿਹੜਾ ਉੱਥੇ ਬਣ ਜਾਂਦਾ ਸੀ, ਬਹੁਤ ਸਾਰੇ ਰਿਸਰਚ ਸੈਂਟਰ ਬਣ ਸਕਦੇ ਸੀ। ਮੈਨੂੰ ਯਾਦ ਹੈ ਸੁੱਖੀ ਰੰਧਾਵਾ ਨੇ ਸ਼ਾਇਦ ਗੰਨੇ ਦੇ ਉੱਤੇ ਇੱਕ ਰਿਸਰਚ ਸੈਂਟਰ ਲਈ ਉੱਥੇ ਕਲਾਨੌਰ ਕੋਲੇ ਜ਼ਮੀਨ ਲਿੱਤੀ ਵੀ ਸੀ ਕਿ ਅਸੀਂ ਇੱਥੇ ਰਿਸਰਚ ਸੈਂਟਰ ਬਣਾਇਆ ਜਾਊਗਾ ਇਹਦਾ। ਸੋ ਇੱਦਾਂ ਦੀਆਂ ਚੀਜ਼ਾਂ ਉੱਥੇ ਕੀਤੀਆਂ ਜਾ ਸਕਦੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਇੱਦਾਂ ਕੋਈ ਇੱਦਾਂ ਦੀਆਂ ਚੀਜ਼ਾਂ ਨੇ ਕਿ ਯਾਰ ਆਪਾਂ ਜੇ ਧਿਆਨ ਨਾ ਦੇਈਏ ਤੇ ਇੱਥੇ ਹੋਏ ਹੀ ਨਾ, ਹੋ ਸਕਦਾ ਸਿਰਫ ਇੱਕ ਨੀਅਤ ਚਾਹੀਦੀ। ਬਿਲਕੁਲ ਠੀਕ ਤੁਸੀਂ ਕਹਿ ਰਹੇ, ਨੀਅਤ ਚਾਹੀਦੀ ਹੈ, ਪਰ ਮੈਂ ਇਹਦੇ 'ਚ ਦੋ ਚੀਜ਼ਾਂ ਜਿਹੜੀਆਂ, ਇੱਕ ਤਾਂ ਮੈਂ ਦੱਸ ਦਿਆਂ ਕਿ ਇਹ 10 ਬਲਾਕ ਕਿਹੜੇ ਨੇ, ਅਸੀਂ 3 'ਤੇ ਹੀ ਫਿੱਟ ਰਹੇ। ਨਿਹਾਲ ਸਿੰਘ ਵਾਲਾ ਹੈ, ਮਖੂ ਆ, ਸ਼ਾਹਕੋਟ ਆ, ਧੂਰੀ ਆ, ਡੇਰਾ ਬਾਬਾ ਨਾਨਕ, ਕਲਾਨੌਰ, ਅਜਨਾਲਾ, ਹਰਸ਼ਾ ਸ਼ੀਨਾ, ਇਹ ਕੁਲਦੀਪ ਧਾਲੀਵਾਲ ਵੀ ਫਸੇ ਹੋਏ ਵਿੱਚ ਹੀ ਹੈ ਨਾ, ਢਿਲਵਾਂ ਤੇ ਸੁਲਤਾਨਪੁਰ ਲੋਧੀ। ਔਰ ਇਹਦੇ ਨਾਲ ਨਾਲ ਜਿਹੜਾ ਇਹਦੇ ਵਿੱਚ ਜਿਹੜਾ ਪੈਸੇ ਖਰਚਣ ਲਈ 500 ਕਰੋੜ ਰੁਪਇਆ ਦੇਣ ਦੀ ਗੱਲ ਆ, ਉਹ ਕਿਹੜੇ ਸੈਕਟਰਾਂ 'ਚ ਲਾਇਆ ਜਾਣਾ, ਉਹਦੇ ਵਿੱਚ ਵੀ ਇਹ ਪ੍ਰੋਗਰਾਮ ਹੈਗਾ ਐਸਪੀਰੇਸ਼ਨਲ ਬਲਾਕਸ ਪ੍ਰੋਗਰਾਮ ABP, ਤੇ ਜਿਹਦੇ ਵਿੱਚ ਉਹਨਾਂ ਨੇ ਹੈਲਥ ਤੇ ਨਿਊਟ੍ਰੀਸ਼ਨ, ਐਜੂਕੇਸ਼ਨ, ਐਗਰੀਕਲਚਰ, ਡਰਿੰਕਿੰਗ ਵਾਟਰ ਤੇ ਸੈਨੀਟੇਸ਼ਨ, ਇਹ ਮਾਮਲੇ ਚੁਣੇ ਨੇ ਆਰਥਿਕਤਾ ਦੇ ਨਜ਼ਰੀਏ ਤੋਂ ਵੀ ਗੱਲਾਂ। ਭਾਸਕਰ ਸਾਹਿਬ ਆਖਰੀ ਟਿੱਪਣੀ
ਬਹੁਤ ਕਾਲੀ ਦੇ ਵਿੱਚ ਫਿਰ ਖਤਮ ਕਰੀ। ਦੇਖੋ ਦੋ ਪਿਛੜੇ ਬਲਾਕਾਂ ਦੇ ਬੰਦਿਆਂ ਦੇ ਵਿੱਚ ਬਹਿ ਕੇ ਮੈਨੂੰ ਕਿੱਦਾਂ ਦਾ ਲੱਗ ਰਿਹਾ ਹੋਏਗਾ, ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ। ਪਤਾ ਨਹੀਂ ਸਾਡਾ ਬਲਾਕ ਇਹਦੇ ਵਿੱਚ ਕਿੱਥੇ ਖੜਾ ਹੈ, ਪਰ ਨਹੀਂ ਮੈਂ ਤੁਹਾਡੇ ਦੁੱਖ 'ਚ ਤੁਹਾਡੇ ਇਸ ਪਿਛੜੇ ਬਲਾਕ ਹੋਣ ਵਾਲੇ ਦੇ ਤਰੀਕੇ ਨਾਲ ਮੈਨੂੰ ਵੀ ਕਾਫੀ ਦੁੱਖ ਹੋ ਰਿਹਾ। ਮਤਲਬ ਤੁਹਾਡੇ ਪਛੜੇ ਹੋਇਆਂ ਦੇ ਨਾਲ ਬਹਿ ਕੇ ਮੈਨੂੰ ਪਛੜੇਪਣ ਦਾ ਅਹਿਸਾਸ ਬਿਲਕੁਲ ਨਹੀਂ ਹੋ ਰਿਹਾ। ਜੇਕਰ ਹੋਰ ਬਿਹਤਰ ਤਰੀਕੇ ਨਾਲ ਸਮਝਣਾ ਹੋਵੇ ਤੇ ਜਲੰਧਰ ਦੀਆਂ ਸੜਕਾਂ ਦਾ ਵੀ ਗੇੜਾ ਮਾਰ ਲਿਓ। ਜਲੰਧਰ ਭਾਸਕਰ ਸਾਹਿਬ ਵੈਸੇ ਇਲੈਕਸ਼ਨ ਤੋਂ ਬਾਅਦ ਕੋਈ ਸੁਧਰਿਆ ਕਿ ਨਹੀਂ? ਵੈਸੇ ਤਾਂ ਉੱਥੇ ਗੱਡੀ ਏਦਾਂ ਠੱਕ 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 ਕਰਦੀ ਚੱਲਦੀ ਸੀ, ਮੇਰਾ ਤੇ ਦੂਰਦਰਸ਼ਨ ਦਹਾਕੇ ਤੱਕ ਦਾ ਰਿਸ਼ਤਾ ਰਿਹਾ ਕਿ ਜਲੰਧਰ ਦਾ ਬਹੁਤ ਬੁਰਾ ਹਾਲ ਹੈ। ਔਰ ਜਿਸ ਤਰੀਕੇ ਨਾਲ ਸੜਕਾਂ ਪੱਟੀਆਂ ਹੋਈਆਂ ਤੇ ਮੈਨੂੰ ਤੇ ਡਰ ਲੱਗਦਾ ਤੁਸੀਂ 10 ਬਲਾਕਾਂ ਦੇ ਨਾਂ ਪੜ ਰਹੇ ਸੀ ਨਾ, ਉਹਦੇ ਵਿੱਚ ਪੂਰਾ ਜਲੰਧਰ ਡਿਸਟ੍ਰਿਕਟ ਹੀ ਨਾ ਆ ਗਿਆ ਹੋਏ। ਬਲਾਕਾਂ ਦੀ ਗੱਲ ਕਰਦੇ ਕਿਉਂਕਿ ਇੱਥੇ ਜੋ ਸੜਕਾਂ ਦਾ ਹਾਲ ਹੈ ਉਹ ਬਹੁਤ ਬੁਰਾ। ਇਹਦਾ ਮਤਲਬ ਹੈ ਕਿ ਨੀਤੀ ਆਯੋਗ ਨੇ ਢੰਗ ਨਾਲ ਇਹਦਾ ਸਰਵੇ ਨਹੀਂ ਕੀਤਾ, ਜਲੰਧਰ ਬਾਹਰ ਰੱਖ ਲਿਆ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ। ਧੰਨਵਾਦ ਜੀ।